दरबार सच्चा तुद तख्त सिरसा पातशाह ने चल चोर छा पार तेरा मर्तबा रंग बिरंगे निगर जापन करतबार जीव सब जान ला सब तेरे वास तेरा करतबा तेरे कर रंग भाई तुद कर माता तेरे प्राप्त सर्व कला भरपूर दिसे जत कता नानक दासन दास तुत आगे बिलवता बिलवता पौड़ी बड़ी हो वड़ा या पार तेरा मर्तबा रंग प्रंग अनेक न जापन करतबा जी आंदर जी सब की जान ला सब किस तेरे वास तेरा कर भला तेरे घर आनंद वधाई तुद घर मान महता तेज अपना आप जर सर्प कला भरपूर दिसे जत कता नानक दासन दास तुद आगे बिनवता सलोक पवन गुरु पानी पिता माता धरत महत दिवस रात दुए दाई दाया खेले सगल जगत चंगियां बुरियां वाचे तर महादूर करमी आपो अपनी के नेड़े के दूर जिने नाम ते आया गए मसकत काल नानक ते मुख उजले किती छुट्टी ना जिने नाम ते आया गए मसकत काल नानक ते मुख उजले किती छुट्टी ना वाहे गुरु जी का खालसा वाहे गुरु जी की फतेह। श्री वाहेगुरु गुरु नानक पाद पंकज समरो अंगद दुख गुर अमर दास हृदय नित श्री गुरु राम दास गुण गुरु अर्जन बिघनन बिघनन के हर गोबिंद शुभ मत पर श्री हर राय नमो कर श्री
श्री हर कृष्ण मनाओ अहोरी तेग बहादुर परम कृपाल वाहे गुरु परम कृपाला श्री गुरु गोविंद सिंह बेसाला तरौ तरा पर पुन पुन सीसा जी पुन पुन सीसा बंदो बार बार जगदीशा एकंकार सतगुरु ते प्रसाद सच हो वाहे गुरु जी की फतेह है बगन बिलासन सोए इसमें अमृत ज्ञान है मानक भगत वराग गुरु ग्रंथ साहिब उदग बंदो करि अनुराग गुरु ग्रंथ साहिब उदग बंदो करि अनुराग सतनाम श्री वाहे गुरु साहिब जी तूरन गमन्यो पहुंचो जाई उतर्यो वहर दुर्ग अगवाई जल सो कर पद बदन पखारे भयो पुनीत सो वस्त्र सुधारे वाहे गुरु जी का खालसा वाहे गुरु जी की फतेह पाक परवरदगार दसां पातशाहियां दी आत्मक जाग दी जोत धन धन श्री गुरु ग्रंथ साहिब जी महाराज जी दी पवित्र हजूरी च जुड़ बैठी गुरु की साजी और नवाजी होई गुरु का खास रूप गुरु खालसा साध संगत जीओ वड्डियां भागां वाले हो संध्या वेले दे सजे हुए दीवाना च एकत्र हो के हाजरियां भर के गुरु जी सरवण कर रहे छेवें पातशाह धन श्री गुरु हरगोबिंद साहब नीरी पीरी दे मालक सतगुरां दे पवित्र इतिहास की चल रही लड़ीवार कथा बहुत ही अदब नाल सत्कार नाल शर्ता नाल आप जी सरवण कर रहे गरीबनवाज सतगुरु छेवें पातशाह जी महाराज जो वचन कहे वजीर खान ने सुने बादशाह जहांगीर नूं आ के दसे बादशाह एकदम हैरान होया सुन के ये किवें कर सकते हाँ कि गुरु साहब जी दे नाल उन्हां 52 राजयां नूं मैं रिहा करा वो तां बहुत मुश्किल नाल काबू कीते हन उन्हां ने बगावत करके देश विच फतूर उठाउणा फिर सोचता जे नहीं छड़दा तां सतगुरां तों बेमुख होवांगा ते रात नूं पै सताउंदा है वजीर खान ने आख्या बादशाह इदां दे राज भाग ये लखां करोड़ां रुपया ये धन संपदा तेरे शरीर तों कुरबान क्योंकि ये तन है तो सब कुछ है जे शरीर ही तेरा ना रहा तो फिर ये सारे राज भाग किहड़े कम दे जिवें गुरु हरगोबिंद साहब ने कहा तिवें बचन मनना इहदे विच ही तेरा भला है रही गल उन्हां राजयां दे बागी होण दी जे गुरु साहब उन्हां नूं कह देणगे वह बागी नहीं होणगे ते नाले तेरे ते सतगुरु जी दया करनगे एक करतूत चंदू दी है चंदू ना उत्थे गुरु साहब नूं भेजदा ना सतगुरु जी उन्हां राजयां नूं मिलदे ना ये सारी नौबत बणदी बादशाह दे मन च भी चंदू प्रति बड़ा रोस आया भी इहनूं दंड मिलना ही चाहीदा इहने मेरे कोलों गलती फैसले करवाए है जिन्ने करवाए है गुरु साहब आ जाण ते मैं इहनां इहनूं गुरु साहब दे हवाले करके आप सुरखरू हो जावां।
अखीर नूं इह फैसला होया कि गुरु पातशाह नूं जा के कहो कि जिन्ने राजे उन्हां दे चोले दे पल्ले नूं फड़ के बाहर आ जाण उन्हां नूं लै आवण। इहदे विच इहने डूंघी नीति अपनाई सी कि पल्ले नूं फड़ के किन्ने राजे आ सकदे आ, बाहर दो चार ही आ सकदे आ, 52 तां नहीं आउंदे। दूजा वो राजपुताने दे वो राजे ने जिन्होंने मेरी ईन नहीं मनी वह मरदे मर जान, पला नहीं फड़ते किसी का, वो अपनी हेठ ही समझते हैं। तो इस तरह जो ना आवे तो गुरु साहब जी आ जाएंगे, मेरा कार्य सवर जाएगा। वजीर खान ने जो ये गल सुनी तो सुन के वापस ग्वालियर तुरया। धन गुरु हरगोबिंद साहब सच्चे पातशाह नूं आ के मिलिया है, आओ जिवें इन्हां राजियां नूं छेवें पातशाह रिहाइयां बख्श रहे ने और गुरदेव बंदी छोड़ हो के संसार च प्रगट हो रहे ने। मन बिरतियां एकाग्र करके सतगुरु जी दी इह पावन पवित्र कल्याणकारी इतिहास की कथा सरवण करिए। गुरु चरणा विच अपनियां हाजरियां लवाउंदिआं रसना नूं पवित्र करदे आं, समूह माई भाई आखो जी सतनाम श्री वाहे गुरु साहिब जी, सतनाम श्री वाहे गुरु साहिब, तूरन गमन्यो पहुंचो जाई। वजीर खान बड़ी तेजी नाल तुरिया दिल्ली तो चलदा ग्वालियर बड़ी छेती नाल पहुंचया। उतरियो बहर दुर्ग अगवाई, ग्वालियर दे किले दे बाहर आके ने उतारा कीता है। तुसी हुण भी जाओ, किला उसे तरह ही है, बहुत पुराना किला है। ते थल्ले उपर नूं जांदिआं उचाई ते बहुत शिखर दे उत्ते बनिया होया, उहनूं बनाउण वास्ते कई सौ साल लगे सी, एडा वड्डा किला है। तो जिहड़ा उहदा मुख दरवाजा है उत्थे तक वजीर खान घोड़े ते गया ते घोड़े तो थल्ले उतरिया। जल सों कर पद बदन पखारे, रस्ते दा जिहड़ा मिट्टी घटा हथां पैरां ते लगा सी इहने जल पाणी वरत्या, मूंह हथ धोया। भयो पुनीत सो वस्त्र सुधारे, और पुनीत होया अपने शरीर ते साफ स्वच्छ वस्त्र जिहड़े ने ਉਹ ਇਹਨੇ ਧਾਰਨ ਕੀਤੇ ਹਨ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ 'ਚ ਜਾਣਾ, ਸਤਿਗੁਰੂ ਜੀ ਦੇ ਦਰਸ਼ਨ ਕਰਨੇ ਹਨ। ਗਇਓ ਨਮਰ ਹੋਏ ਗੁਰ ਅਗਵਾਈ, ਬਹੁਤ ਵਿਨਮਰ ਭਾਵ ਹਿਰਦੇ 'ਚ ਧਾਰਨ ਕਰਕੇ ਵਜ਼ੀਰ ਖਾਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਸ ਚਰਨਾਂ ਵਿੱਚ ਆਇਆ ਹੈ। ਕਰ ਜੋਰਤ ਪਗ ਪਰਸੇ ਜਾਈ, ਬੜੇ ਅਦਬ ਨਾਲ ਹੱਥ ਜੋੜ ਕੇ ਸਤਿਗੁਰੂ ਜੀ ਦੇ ਪਾਵਨ ਚਰਨ ਕਮਲਾਂ ਦਾ ਸਪਰਸ਼ ਕੀਤਾ ਹੈ। ਉਠ ਹੋ ਗਰੀਬ ਨਿਵਾਜ ਕਿਰਪਾਲਾ, ਹੱਥ ਜੋੜ ਕੇ ਚਰਨ ਸਪਰਸ਼ ਕਰਕੇ ਵਜ਼ੀਰ ਖਾਨ ਬੋਲਿਆ, ਉਠੋ ਦੀਨ ਦਿਆਲ ਸਤਿਗੁਰੂ, ਹੇ ਪਰਮ ਕਿਰਪਾਲੂ ਸਤਿਗੁਰੂ ਜੀ, ਆਪ ਜੀ ਹੁਣ ਉੱਠੋ। ਲੇਹੋ ਸੰਗ ਕੈਦੀ ਮਹਿ ਪਾਲਾ, ਜਿਹੜੇ ਕੈਦੀ ਰਾਜੇ ਹਨ ਇਹਨਾਂ ਨੂੰ ਵੀ ਆਪਣੇ ਨਾਲ ਲੈ ਲਓ। ਜੋ ਦਾ ਮਨ ਗਹਿਲੇ ਤੁਮਾਰੇ, ਰਾਜੇ ਨਾਲ ਲੈ ਲਓ, ਜਿਹੜੇ ਰਾਜੇ ਤੁਹਾਡਾ ਪੱਲਾ ਫੜ ਲੈਣ, ਜਿਹੜੇ ਰਾਜੇ ਤੁਹਾਡਾ ਦਾਮਨ, ਦਾਮਨ ਕਹਿੰਦੇ ਨੇ ਪੱਲੇ ਨੂੰ, ਜਿਹੜੇ ਰਾਜੇ ਤੁਹਾਡਾ ਪੱਲਾ ਫੜਨ ਨੂੰ ਤਿਆਰ ਨੇ ਉਹਨਾਂ ਰਾਜਿਆਂ ਨੂੰ ਆਪਣਾ ਪੱਲਾ ਫੜਾ ਕੇ ਨਾਲ ਲੈ ਚੱਲੋ। ਬੰਦ ਖਲਾਸੀ ਸੋ ਹੋਏ ਸਾਰੇ, ਜਿਹੜੇ ਰਾਜੇ ਤੁਹਾਡਾ ਪੱਲਾ ਫੜਨਗੇ ਔਰ ਪੱਲਾ ਫੜ ਕੇ ਬਾਹਰ ਜਾਣਗੇ ਉਹਨਾਂ ਦੀ ਬੰਦ ਖਲਾਸੀ ਹੋਵੇਗੀ, ਉਹ ਇਸ ਕਿਲੇ ਚੋਂ ਮਹਾਰਾਜ ਜੀ ਬੰਧਨ ਮੁਕਤ ਹੋਣਗੇ ਤੁਹਾਡੀ ਕਿਰਪਾ ਨਾਲ। ਉਤੇ ਦੁਰਗ ਕੇ ਜੇ ਦਰਵਾਨ, ਜਿਹੜੇ ਕਿਲੇ ਦੇ ਦਰਵਾਨ ਚੀ ਸਨ ਬਾਹਰ ਦਰਵਾਜੇ ਤੇ ਪਹਿਰਾ ਦੇਣ ਵਾਲੇ, ਹੁਕਮ ਸ਼ਾਹ ਕੋ ਦਿਓ ਬਖਾਨ, ਉਹਨਾਂ ਨੂੰ ਹੁਕਮਨਾਮਾ ਵਿਖਾ ਦਿੱਤਾ ਬਾਦਸ਼ਾਹ ਦਾ, ਉਹਦੀ ਮੋਹਰ ਲੱਗੀ ਕਿਉਂਕਿ ਪ੍ਰਵਾਨਾ ਦੇ ਦਿੱਤਾ ਸੀ ਬਾਦਸ਼ਾਹ ਨੇ ਵੀ ਜਿੰਨੇ ਰਾਜੇ ਗੁਰੂ ਸਾਹਿਬ ਦਾ ਪੱਲਾ ਫੜ ਕੇ ਆ ਜਾਣ ਸਭ ਨੂੰ ਜਾਣ ਦਿਓ। ਉਹ ਜਿਹੜਾ ਸਰਕਾਰੀ ਪ੍ਰਵਾਨਾ ਸੀ ਗਵਾਲੀਅਰ ਦੇ ਕਿਲੇ ਦੇ ਜਿਹੜੇ ਦਰਬਾਨ ਚੀ ਸੀ ਉਹਨਾਂ ਨੂੰ ਵਿਖਾ ਦਿੱਤਾ, ਜਿਹੜਾ ਇਸ ਕਿਲੇ ਦਾ ਜੇਲਰ ਸੀ ਜਿਹਨੂੰ ਉਹਨਾਂ ਸਮਿਆਂ 'ਚ ਜਮਾਦਾਰ ਕਹਿੰਦੇ ਸਨ, ਉਹ ਜਮਾਦਾਰ ਨੂੰ ਵਿਖਾ ਦਿੱਤਾ ਵੀ ਆਹ ਬਾਦਸ਼ਾਹ ਦਾ ਹੁਕਮ ਆ ਗਿਆ, ਪ੍ਰਵਾਨਾ ਆ ਗਿਆ, ਸਤਿਗੁਰੂ ਜੀ ਨੂੰ ਰਿਹਾ ਕਰੋ, ਨਾਲ ਉਹ ਰਾਜੇ ਰਿਹਾ ਕਰੋ,
ਜਿਹੜੇ ਰਾਜੇ ਇਹਨਾਂ ਦਾ ਪੱਲਾ ਫੜ ਕੇ ਕਿਲੇ ਚੋਂ ਬਾਹਰ ਨਿਕਲ ਜਾਣ। ਕੈਦੀ ਮਹਿ ਪਾਲਕ ਜੇ ਹੈ, ਜਿਹੜੇ ਰਾਜੇ ਇੱਥੇ ਕੈਦੀ ਸਨ, ਜੋ ਸਤਿਗੁਰ ਕੇ ਦਾਮਨ ਗਹਿ, ਜਿਹੜੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜਨਗੇ, ਸੋ ਸਭ ਦੁਰਗ ਨਿਕਸ ਕਰ ਜਾਏ। ਸਾਰੇ ਰਾਜੇ ਇਸ ਕਿਲੇ ਚੋਂ ਨਿਕਲ ਕੇ ਬਾਹਰ ਜਾਣਗੇ, ਉਹਨਾਂ ਸਾਰੇ ਰਾਜਿਆਂ ਦੀ ਰਿਹਾਈ ਹੋਵੇਗੀ। ਪੱਗ ਕੇ ਬੰਧਨ ਦੇ ਜਿਹੜੇ ਰਾਜੇ ਬਾਹਰ ਜਾਣਗੇ ਉਹਨਾਂ ਦੇ ਪੈਰਾਂ ਦੀਆਂ ਬੇੜੀਆਂ ਕੱਟ ਦਿੱਤੀਆਂ, ਕਿਉਂਕਿ ਬੇੜੀਆਂ ਪਾਈਆਂ ਹੋਈਆਂ ਸੀ ਵੀ ਭੱਜਣ ਨਾ ਕਿਤੇ ਨੱਠਣ ਨਾ। ਡੰਡਾ ਬੇੜੀਆਂ ਹੁੰਦੀਆਂ ਜਿਹਦੇ ਨਾਲ ਨਾ ਲੱਤਾਂ ਸਹੀ ਤਰ੍ਹਾਂ ਮੋੜ ਸਕਦੇ ਹੈ ਨਾ ਤੇਜ਼ੀ ਨਾਲ ਦੌੜ ਸਕਦੇ ਹੈ, ਉਹ ਬੇੜੀਆਂ ਇਹਨਾਂ ਰਾਜਿਆਂ ਦੇ ਪੈਰਾਂ 'ਚ ਪਾਈਆਂ ਹੋਈਆਂ ਸੀ। ਕਹਿਣ ਲੱਗੇ ਜੀ ਜਿਹੜੀਆਂ ਬੇੜੀਆਂ ਪਾਈਆਂ ਨੇ ਇਹਨਾਂ ਰਾਜਿਆਂ ਦੇ ਪੈਰਾਂ 'ਚ, ਉਹ ਬੇੜੀਆਂ ਤੋੜ ਦਿਓ। ਸ਼੍ਰੀ ਗੁਰੂ ਹਰਗੋਬਿੰਦ ਗੋਸਾਈ, ਧੰਨ ਗੁਰੂ ਹਰਗੋਬਿੰਦ ਸਾਹਿਬ ਜੋ ਸਾਰੇ ਜਗਤ ਦੇ ਸਾਈ ਹਨ, ਸਾਰੇ ਜਗਤ ਦੇ ਮਾਲਕ ਹਨ। ਲਖ ਕਰ ਤੁਰਕੇਸ਼ਵਰ ਚਤੁਰਾਈ, ਮਹਾਰਾਜ ਜੀ ਨੇ ਜਾਣ ਲਿਆ ਵੀ ਬਾਦਸ਼ਾਹ ਨੇ ਸਾਡੇ ਨਾਲ ਚਲਾਕੀ ਕੀਤੀ, ਵੀ ਜਿੰਨੇ ਰਾਜੇ ਪੱਲਾ ਫੜ ਕੇ ਆ ਜਾਣ ਉਹਨੇ ਬਹੁਤ ਇਹਦੇ 'ਚ ਡੂੰਘੀ ਰਾਜਨੀਤੀ ਖੇਡੀ ਆਪਣੇ ਵੱਲੋਂ, ਪਰ ਸਾਡੇ ਕੋਲ ਚਲਾਕੀਆਂ ਨਹੀਂ ਚੱਲਦੀਆਂ। ਗੁਰੂ ਅੱਗੇ ਸਤਿਗੁਰਾਂ ਦੇ ਕੋਲ ਚਲਾਕੀ ਨਹੀਂ ਚੱਲਦੀ। ਇੱਕ ਗੱਲ ਸਾਡੇ ਸਾਰਿਆਂ ਦੇ ਹਿਰਦੇ 'ਚ ਸਾਨੂੰ ਪੱਕੇ ਤੌਰ 'ਤੇ ਧਾਰਨ ਕਰ ਲੈਣੀ ਚਾਹੀਦੀ ਹੈ, ਗੁਰੂ ਅੱਗੇ ਭੋਲੇ ਪਾ ਕੇ ਹੱਥ ਜੋੜ ਕੇ ਬੇਨਤੀਆਂ ਕਰਨੀਆਂ ਸਾਡਾ ਕਰਤੱਵ ਹੈ, ਚਲਾਕੀਆਂ 'ਚ ਤਰਾਈਆਂ ਕਰਨੀਆਂ ਸਾਡਾ ਕਰਤੱਵ ਨਹੀਂ। ਚਲਾਕੀ ਉਹਦੇ ਕੋਲ ਚੱਲਦੀ ਹੈ ਜਿਹੜਾ ਅਲਪੱਗ ਹੋਵੇ। ਹੁਣ ਆਪ ਅਲਪੱਗ ਜੀਵ ਸਰਬੱਗ ਦੇ ਕੋਲ ਕੀ ਚਲਾਕੀ ਕਰੇਗਾ? ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਸਤਿਗੁਰੂ ਜੀ ਜਾਣ ਗਏ ਕਿ ਬਾਦਸ਼ਾਹ ਨੇ ਚਲਾਕੀ ਦੇ ਨਾਲ ਇਹ ਗੱਲ ਕਹੀ ਹੈ। ਚੜਨ ਹੇਤ ਨਿਜ ਬਸਤਰ ਮੰਗਾਏ, ਮਹਾਰਾਜ ਜੀ ਨੇ ਖਾਸ ਤੌਰ ਤੇ ਉਚੇਚੇ ਤੌਰ ਤੇ ਚੋਲਾ ਹੀ ਇਹੋ ਜਿਹਾ ਤਿਆਰ ਕਰਾ ਲਿਆ, ਇਹੋ ਜਿਹਾ ਚੋਲਾ ਮਹਾਰਾਜ ਜੀ ਨੇ ਤਿਆਰ ਕਰਵਾਇਆ। ਦੌਰਤ ਦਾਸ ਸਕਲ ਲੈ ਆਏ, ਮਹਾਰਾਜ ਜੀ ਦਾ ਹੁਕਮ ਸੁਣਦਿਆਂ ਸੇਵਾਦਾਰਾਂ ਨੂੰ ਜਿਵੇਂ ਸਤਿਗੁਰਾਂ ਕਿਹਾ ਸੀ ਵੀ ਚੋਲਾ ਹੋਵੇ, ਉਹਦੀਆਂ ਕਲੀਆਂ ਉਨੀਆਂ ਤਿਆਰ ਕਰਾ ਲਈਆਂ ਵੀ ਇੱਕ ਇੱਕ ਕਲੀ ਸਾਰੇ ਰਾਜੇ ਪਕੜ ਲੈਣ ਤੇ ਬਾਹਰ ਨੂੰ ਆ ਜਾਣ। ਤੋ ਸੇਵਾਦਾਰਾਂ ਨੇ ਤੁਰਤ ਫੁਰਤੀ ਉਹ ਚੋਲਾ ਉਦਾਂ ਦਾ ਹੀ ਤਿਆਰ ਕਰਵਾ ਲਿਆਂਦਾ। ਅਰੁਣ ਬਰਨ ਚੀਰਾ ਸਿਰ ਚਾਰੂ, ਪਾਤਸ਼ਾਹ ਜੀ ਨੇ ਆਪਣੇ ਸੀਸ ਉੱਤੇ ਬੜਾ ਸੋਹਣਾ ਦਸਤਾਰਾ, ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜਾ ਰੰਗਦਾਰ ਦਸਤਾਰ ਹੈ ਉਹ ਆਪਣੇ ਸੀਸ ਤੇ ਸਜਾਈ ਹੈ। ਜੁਗ ਛੋਰਨ ਕੈ ਜ਼ਰੀ ਉਦਾਰੂ, ਉਹਦੇ ਦੋਹਾਂ ਪੱਲਿਆਂ ਦੇ ਉੱਤੇ ਜਿਹੜੀ ਦਸਤਾਰ ਹੈ ਉਹਦੇ ਦੋਹਾਂ ਸਿਰਿਆਂ ਤੇ ਸੱਜੇ ਖੱਬੇ ਜਿਹੜੇ ਦਸਤਾਰ ਦੇ ਸਿਰੇ ਹੁੰਦੇ ਨੇ ਉਹਨਾਂ ਤੇ ਜਰੀਦਾਰ ਪੱਲਾ ਲੱਗਾ ਹੋਇਆ। ਸੁੰਦਰ ਪੇਚ ਲਾਏ ਸੋ ਸਾਜਾ, ਸਤਿਗੁਰੂ ਜੀ ਨੇ ਬੜੇ ਸੋਹਣੇ ਪੇਚ ਲਾਏ ਜਦੋਂ ਦਸਤਾਰ ਸਜਾਈ ਸੀਸ ਤੇ, ਇੱਕ ਇੱਕ ਪੇਚ ਬੜੇ ਸੋਹਣੇ ਢੰਗ ਦੇ ਨਾਲ ਮਹਾਰਾਜ ਜੀ ਨੇ ਸੀਸ ਤੇ ਸਜਾਇਆ। ਜਦੋਂ ਦਸਤਾਰ ਸਜਾਉਂਦੇ ਗੁਰਸਿੱਖ ਇਹ ਭਾਵਨਾ ਨਾਲ ਸਜਾਉਂਦੇ ਵੀ ਦਸਤਾਰ ਗੁਰੂ ਦੀ ਹੈ, ਇਹ ਸੀਸ ਵੀ ਗੁਰੂ ਦਾ ਹੈ, ਗੁਰੂ ਦੀ ਦਸਤਾਰ ਗੁਰੂ ਦੇ ਸੀਸ ਉੱਤੇ, ਕਿਉਂਕਿ ਇਹ ਸੀਸ ਗੁਰੂ ਨੂੰ ਹੀ ਅਰਪਣ ਕੀਤਾ ਨਾ ਅਸੀਂ, ਗੁਰੂ ਦਾ ਹੈ। ਤੋ ਬੜੇ ਪ੍ਰੇਮ ਨਾਲ ਦਸਤਾਰ ਸਜਾਉਂਦੇ, ਇਹ ਨਹੀਂ ਵੀ ਘੰਟਿਆਂ ਬੱਧੀ ਸ਼ੀਸ਼ੇ ਅੱਗੇ ਬਹਿ ਕੇ ਦਸਤਾਰ ਸਜਾਈ ਜਾਣੀ। ਦਸਤਾਰ ਸਜਾਉਣ ਦਾ ਮਤਲਬ ਹੁੰਦਾ ਵੀ ਹੱਲੇ ਨਾਲ ਹੀ ਦਸਤਾਰ, ਛੇਤੀ ਤਾਜ਼ੇ ਤਾਂ ਗੁਰੂ ਕਲਗੀਧਰ ਪਾਤਸ਼ਾਹ ਮੁਕਾਬਲੇ ਵੀ ਕਰਾਉਂਦੇ ਪੌਂਟਾ ਸਾਹਿਬ ਨਾ, ਦਸਤਾਰਬੰਦੀ ਦੇ ਮੁਕਾਬਲੇ ਵੀ ਕਿਹੜਾ ਪਹਿਲਾਂ ਦਸਤਾਰ ਬੰਨਦਾ, ਕਿੰਨੇ ਸਮੇਂ 'ਚ ਬੰਨਦਾ, ਸ਼ੀਸ਼ੇ ਤੋਂ ਬਿਨਾਂ ਬੰਨਦਾ ਕਿ ਸ਼ੀਸ਼ੇ ਦੇ ਵਿੱਚ ਵੇਖ ਕੇ ਬੰਨਦਾ, ਜਦੋਂ ਹੱਥ ਟਿਕ ਜਾਂਦਾ ਫਿਰ ਸ਼ੀਸ਼ੇ ਤੋਂ ਬਿਨਾਂ ਵੀ ਬੰਨੀ ਜਾਂਦੀ ਹੈ। ਤੋ ਅਕਸਰ ਨਿਹੰਗ ਸਿੰਘ ਤਾਂ ਸ਼ੀਸ਼ਾ ਜਿਹੜਾ ਉਹਨੂੰ ਕਹਿੰਦੇ ਤਾਂ ਚੁਗਲਖੋਰ ਹੈ, ਸ਼ੀਸ਼ੇ ਦਾ ਨਾਂ ਨਾ ਚੁਗਲ ਹੈ, ਇਹਨੂੰ ਚੁਗਲਖੋਰ ਕਹਿੰਦੇ ਸ਼ੀਸ਼ੇ ਨੂੰ। ਤੁਸੀਂ ਜਿੰਨੀ ਮਰਜ਼ੀ ਵਧੀਆ ਦਸਤਾਰ ਬੰਨ ਲਓ, ਸੋਹਣੇ ਤਰੀਕੇ ਨਾਲ ਸੱਜ ਧੱਜ ਜਾਓ, ਜਦੋਂ ਸ਼ੀਸ਼ੇ ਦੇ ਸਾਹਮਣੇ ਜਾਣਾ ਉਹਨੇ ਕੋਈ ਨਾ ਕੋਈ ਚੁਗਲੀ ਕਰ ਹੀ ਦੇਣੀ ਹੈ ਵੀ ਇੱਥੋਂ ਥੋੜ੍ਹੀ ਜਿਹੀ ਪੇਚ ਨਹੀਂ ਠੀਕ ਹੈ, ਇੱਥੇ ਆਹ ਕੋ ਚੁਗਲੀ ਕਰਦਾ ਨਾ ਸ਼ੀਸ਼ਾ, ਫਿਰ ਬੰਦਾ ਚਾਹ ਕਹਿੰਦਾ ਹੁਣ ਦੁਬਾਰਾ ਕਰਦੇ ਹਾਂ, ਦੁਬਾਰਾ ਸਜਾਉਂਦੇ ਹਾਂ। ਤੋ ਇਹ ਸ਼ੀਸ਼ੇ ਨੂੰ ਚੁਗਲਖੋਰ ਕਹਿੰਦੇ ਸਿੰਘ। ਖੈਰ ਸਤਿਗੁਰੂ ਜੀ ਨੇ ਦਸਤਾਰ ਸਜਾਈ, ਇੱਕ ਇੱਕ ਪੇਚ ਲਾਇਆ ਬੜਾ ਸੋਹਣਾ, ਮੁਖ ਮੰਡਲ ਤਬ ਅਦਿਕ ਬਿਰਾਜਾ,
सतगुरु जी दे मुख मंडल दे उत्ते बड़ा ही प्रकाश है, चेहरे ते बड़ा ही जलाल है, नेत्रा दे विच महाराज जी दे बहुत ही करुणा है। जामा पहरे ओ चार बिसाला, बड़ा सोहना जामा, बड़ा सोहना चोला धन गुरु हरगोबिंद साहब जी ने अपने शरीर ते धारण कीता जो बहुत ही विशाल है। बने पचास जास के पाला, इस चोले दे ना पंजा पल्ले बने, पंजा कलियां इदा कह सकते हैं भी पंजा कलियां, कलियां जेड़ियां सी ओ बन के तैयार होईयां। सुंदर बंद सुदुंद बिलंदे, उना वेलिया में चाज वांगू जिवें बटन हुंदे आ जां टिच बटन, ये नहीं सी हुंदे, तणियां हुंदियां सी, तणियां दे नाल चोले जेड़े सन ओह बन्ने जांदे सन, तो लक दे नाल भी तणी जेड़ी ओह भी कस के बन्नी जांदी सी, ओह तणियां लाईयां हन। आयुत उर पर लमक सुहंदे, ओह जेड़ियां तणियां बन्नियां होईयां महाराज जी दी छाती उत्ते ना बन्नियां होईयां, ओह थल्ले नूं लमकदियां ने तणियां, बड़ियां सुंदर लगदियां हन। सिर पर जिगा जेब जिस जाहर, इस उत्ते सतगुरु जी दे बड़ी सोहणी जगा है, कलगी है, तोड़ा बड़ा सोहना लगा होया। जबर अजायब जरे जवार, वो जड़ी कलगी है, जगह है, ओदे च बड़े कीमती जवाहरात, मोती हीरे शब्द पन्ने जड़े हुए हन। कुंडल करन करन मह कंकन, महाराज जी दे हथां विच बड़े सोहने कड़े जड़े ने, स्वर्ण दे सोने दे कड़े ओ महाराज जी ने पाए हुए ने अपने सोहण हथां विच बाहां विच, उन्हां कड़ियां विच भी बड़े सोहने नग जड़े हुए ने। आंख बिसाल बिलोकन बंकन, धन गुरु हरगोबिंद साहब छेवें पातशाह दियां मोटियां मोटियां अखां ने, जिन्हां नेत्रां दे विच सतगुरु जी टेढ़ी चिमी करके वेखदे ने, अखां मोटियां ने ते जदों वेखदे आ टेढ़ी जी निगाह करके तकदे हन। जथा सुंड भुज दंड प्रचंडे, गुरु हरगोबिंद साहब जी महाराज जी दियां बाहां इन्नियां लंबियां ते बलवान ने, जिवें हाथी दी सुंड हुंदी है ना, बड़ी ताकत वाली हुंदी, हाथी दी सुंड दे प्रमाण महाराज जी दियां बलवान बाहां हन। नवरत्ने अंगद मह मंडे, डोलियां दे नाल नवरत्ने जिन्हां नूं आपां अंगद भी कहने, बहूटे भी कहने आ, राजे बादशाह लोक अपने डोलियां नाल बन्नदे सन, धन गुरु हरगोबिंद साहब जी दे डोलियां दे नाल ओह अंगद ते बहूटे बन्ने होए हन। घर मह मुक्ता माल बिसाला, गुरदेव जी ने अपने गल दे विच मोतियां दी माला पाई होई है, बिच बिच हीरन जालन चाला, जेड़ी माला पाई आ ओदे विच किते किते हीरे भी लगे होए ने, हीरे भी जड़े होए ने। जरे जवाहर छाप छलायन, गुरदेव ने अपने पावन हथां दियां उंगलियां दे विच छापां पाईयां होईयां ने, उना छापां ते छलियां दे विच भी बड़े सोहने नग जड़े होए ने। शोभत शोभ सरूप छब आयन, सतगुरु जी दा सरूप बड़ा ही सुंदर शोभनीक है, सोना स्वरूप है। लेप वह मोला ललित दुकूल, सतगुरु जी ने जिवें मोढे दे उत्ते साफा रखदे आ ना, बड़ा कीमती दुकूल उहनूं कह दिंदे ने, मोढे दे उत्ते पातशाह ने एक साफा रखिया होया, बड़ा कीमती है जिहड़ा साफा रखिया ना सतगुरां ने, उहदे जिहड़े दो पल्ले ने सिरे दे, उहनां विच मोती ते हीरियां दीआं लड़ियां परोईआं होईआं, ते जरीदार ओ साफा है जेड़ा सतगुरु जी ने अपने सोहने मोढ़े ते रखिया होया है। जरी जुगत शोभत भुज मूल, एक पासे मोढ़े दे उत्ते है ते दूजे पिछले पासों कढ़ के इधरले पासे बांह दे उत्ते ओ महाराज सच्चे पातशाह जी ने धरिया होया, बड़ा सोहना लगदा है। गह दीरग पहरी शमशीर, पातशाह ने गात्रे विच शमशीरां धारण कीतियां, गात्रे श्री साहबां धारण कीतियां जिन्हों भगौती कहिंदे हन, खालसा जी श्री साहब का नाम भगौती है, महाराज कलगीधर जी ने इन्हों भगौती कह के मत्था टेकिया, महाराज जी कहिंदे नमो श्री भगौती बड़ैली सरोही, करे एक ते दुआ सुपटा हाथ सोही। ये जड़ी भगौती तीन फुटी भगौती हुंदी है,
ਜਿਹੜੀ ਆਪਾਂ ਛੋਟੀ ਗਾਤਰੇ 'ਚ ਕਿਰਪਾਨ ਪਾਉਂਦੇ ਹਾਂ ਉਹਨੂੰ ਪੁਰਾਣੇ ਸ਼ਬਦਾਂ 'ਚ ਕਰਦ ਕਹਿੰਦੇ ਸੀ, ਕਰਦ। ਹੁਣ ਆਪਾਂ ਕਿਰਪਾਨ ਕਹਿ ਦਿੰਦੇ। ਕਿਰਪਾਨ ਵੈਸੇ 3 ਫੁੱਟ ਹੀ ਹੁੰਦੀ ਹੈ, ਪਰ ਜਿਵੇਂ ਜਿਵੇਂ ਅਸੀਂ ਸੁੱਖ ਰਹਿਣੇ ਹਿਲ ਗਏ ਸਹਿਜੇ ਸਹਿਜੇ ਕਰਕੇ, ਕਿਰਪਾਨਾਂ ਪਹਿਲਾਂ ਛੋਟੀਆਂ ਹੁੰਦੀਆਂ 3 ਫੁੱਟੀ 3.5 ਫੁੱਟੀ ਤੋਂ ਸੋਝੇ ਸਹਿਜੇ ਉਹ 13 ਇੰਚ ਦੀ ਹੋਈ, ਫਿਰ ਹੌਲੇ ਹੌਲੇ 9 ਇੰਚ ਦੀ ਹੋਈ, ਫਿਰ 6 ਇੰਚ ਦੀ ਹੋਈ, ਹੁਣ ਤਾਂ 2-3 ਇੰਚ ਦੀ ਵੀ ਪਾਉਣ ਲੱਗ ਪਏ। ਵੀ ਜਿਵੇਂ ਇੱਕ ਚਿੰਨ੍ਹ ਜਿਹਾ ਹੀ ਬਣਾ ਲਿਆ। ਮਾਫ਼ ਕਰਨਾ ਸਾਧ ਸੰਗਤ, ਇਹ ਕੇਵਲ ਇੱਕ ਨਿਸ਼ਾਨੀ ਥੋੜ੍ਹੀ ਹੈ, ਵੀ ਇੱਕ ਚਿੰਨ੍ਹ ਥੋੜ੍ਹੀ ਹੈ, ਭਗਉਤੀ ਹੈ, ਜਿਹਦੇ ਨਾਲ ਆਪਣੀ ਔਰ ਆਪਣੇ ਸਵੈ ਧਰਮ ਦੀ ਰੱਖਿਆ ਕਰ ਸਕੀ। ਉਹਨੂੰ ਸ਼੍ਰੀ ਸਾਹਿਬ ਕਹਿੰਦੇ, ਭਗਉਤੀ ਕਹਿੰਦੇ ਆ। ਜਿਹਦੇ ਨਾਲ ਸਮਾਂ ਪੈਣ ਦੇ ਉੱਤੇ ਕੋਈ ਮਾੜੀ ਮੋਟੀ ਨੋਂਦਰ ਵੀ ਨਾ ਮਾਰੀ ਜਾ ਸਕੇ, ਉਹਨੇ ਕੀ ਰੱਖਿਆ ਕਰਨੀ ਹੈ। ਤੋ ਪੁਰਾਤਨ ਸਮਿਆਂ 'ਚ ਅਤੇ ਹੁਣ ਦੇ ਸਮਿਆਂ 'ਚ ਫਰਕ, ਹਰ ਇੱਕ ਸਿੱਖ ਦੇ ਕੋਲ ਵੱਡੀ ਭਗਉਤੀ ਹੁੰਦੀ। ਭਾਵੇਂ ਕੋਈ ਚੋਲਾ ਪਾਉਂਦਾ, ਭਾਵੇਂ ਕੋਈ ਪਜਾਮਾ ਕਮੀਜ਼ ਪਾਉਂਦਾ, ਭਾਵੇਂ ਕੋਈ ਪੈਂਟ ਕਮੀਜ਼ ਪਾਉਂਦਾ, ਜਿਹੜੇ ਵੀ ਵਸਤਰਾਂ ਪੁਸ਼ਾਕਾਂ 'ਚ, ਸ਼੍ਰੀ ਸਾਹਿਬ ਵੱਡੀ ਹੁੰਦੀ ਕੋਲ। ਜਦੋਂ ਮਹਾਰਾਜ ਜੀ ਦੇ ਦਰਬਾਰ 'ਚ ਆਉਣਾ, ਵੱਡੀ ਸ਼੍ਰੀ ਸਾਹਿਬ 3 ਫੁੱਟੀ 3.5 ਫੁੱਟੀ ਗਾਤਰੇ ਹੋਣੀ, ਅਤੇ ਮਰਿਆਦਾ ਤਖ਼ਤ ਸੱਚਖੰਡ ਹਜ਼ੂਰ ਸਾਹਿਬ ਹੁਣ ਵੀ ਵੇਖਣ ਨੂੰ ਮਿਲਦੀ। ਉੱਥੇ ਜਿੰਨੇ ਵੀ ਸਿੰਘ ਨੇ, ਚਾਹੇ ਬਜ਼ੁਰਗ ਨੇ, ਨੌਜਵਾਨ ਨੇ, ਉਹ ਵੱਡੀ ਭਗਉਤੀ, ਉਹ ਭਗਉਤਾ ਕਹਿੰਦੇ, ਕਹਿੰਦੇ ਭਗਉਤਾ ਰੱਖਦੇ ਹੈ ਸਾਥ, ਉੱਧਰ ਦੀ ਬੋਲੀ ਬੋਲਦੇ। ਤੋ ਇਹ ਭਗਉਤੀ ਹੈ। ਨਵੋਂ ਸ੍ਰੀ ਭਗਉਤੀ ਬੜੈਲੀ ਸ਼ਰੋਹੀ, ਕਰੇ ਏਕ ਤੇ ਦੁਆ ਸੁਪੱਟਾ ਹੱਥ ਸੋਹੀ। ਤੋ ਇਹਦੀ ਉਪਮਾ ਕੀਤੀ। ਜਦੋਂ ਬ੍ਰਹਮ ਕਵਚ ਬਾਣੀ ਪੜ੍ਹਦੇ ਸੁਣਦੇ ਹੋ, ਉਹਦੇ ਵਿੱਚ ਵੀ ਸਤਿਗੁਰੂ ਜੀ ਨੇ ਭਗਉਤੀ ਦੇ ਸਤੋਤਰ ਕੀਤੇ। ਤੋ ਖੜਗ ਖੰਡਾ ਅਸੀਂ ਅਰਗਰੇ, ਸਾਰੇ ਭਗਉਤੀ ਦੇ ਨਾਮ ਨੇ, ਸ਼੍ਰੀ ਸਾਹਿਬ ਦੇ ਨਾਮ ਨੇ। ਤੋ ਭਗਉਤੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਗਾਤਰੇ ਧਾਰਨ ਕੀਤੀ ਹੈ। ਬਲੀ ਵਿਸਾਲ ਸ਼ਬਤ ਸਮਸ਼ੇਰ, ਸ਼ਮਸ਼ੀਰ ਗਾਤਰੇ ਧਾਰਨ ਕਰਕੇ ਸ਼ੇਰ ਸਮਾਨ ਬਲੀ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਸ਼ੋਭ ਨੀਕ ਹੋ ਰਹੇ ਨੇ। ਜਾਂਬੂ ਨਦ ਕੇ ਫੂਲ ਲਗਾਏ, ਜਿਹੜੀ ਢਾਲ ਹੈ ਮਹਾਰਾਜ ਜੀ ਦੀ, ਹੁਣ ਢਾਲ ਵੀ ਸੁਣੋ। ਸਤਿਗੁਰਾਂ ਦੀ ਜਿਹੜੀ ਢਾਲ ਹੈ ਨਾ, ਲੋਹੇ ਦੀ ਫੁਲਾਦ ਦੀ ਬਣੀ ਹੋਈ, ਉਹਦੇ ਉੱਤੇ ਜਿਹੜੇ ਫੁੱਲ ਨਹੀਂ ਲੱਗੇ ਹੁੰਦੇ ਢਾਲ ਦੇ ਉੱਤੇ, ਉਹ 5 ਫੁੱਲ ਹੁੰਦੇ, 4 2-2 ਉੱਤੇ ਥੱਲੇ, 1 ਵਿਚਕਾਰ ਹੁੰਦਾ। ਉਹ ਫੁੱਲ ਤਾਂ ਹੁੰਦੇ ਵੀ ਜਦੋਂ ਤਲਵਾਰ ਲੱਗੇ ਉੱਤੇ ਤੇ ਉਹਦੇ ਉੱਤੇ ਰੁਕ ਜਾਏ, ਉੱਤੇ ਸਲਿਪ ਕਰਕੇ ਅੱਗੇ ਨੂੰ ਨਾ ਜਾਏ, ਉਹ ਫੁੱਲ ਲਾਏ ਹੁੰਦੇ ਢਾਲ ਦੇ ਉੱਤੇ। ਤੋ ਢਾਲ ਹੈ ਜਿਹੜੀ ਸਤਿਗੁਰਾਂ ਦੀ, ਉਹਦੇ ਉੱਤੇ ਜਿਹੜੇ 5 ਫੁੱਲ ਨੇ, ਉਹ ਜਾਂਬੂ ਨਦ, ਜਾਂਬੂ ਨਦ ਕਹਿੰਦੇ ਨੇ ਸੋਨੇ ਨੂੰ, ਉਹ ਸੋਨੇ ਦੇ ਫੁੱਲ ਲੱਗੇ ਹੋਏ ਨੇ 5। ਬਾਂਧ ਲਈ ਅਸ ਢਾਲ ਸੁਹਾਏ, ਬੜੀ ਸੋਹਣੀ ਢਾਲ ਫੁਲਾਦ ਦੀ ਬਣੀ, ਉਹਦਾ ਵਜ਼ਨ ਹੀ ਬੜਾ ਢਾਲ ਦਾ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਲੱਕ ਦੇ ਨਾਲ ਬੰਨੀ ਹੈ। ਕੰਚਨ ਮਹਿਜਰਾਓ ਜਰਵਾਯੋ, ਇਹਦੇ ਕੰਚਨ ਦੇ ਸੋਨੇ ਦੇ ਵਿੱਚ ਸੋਹਣੇ ਜੜਾਊ ਜੜਾਏ ਹੋਏ ਨੇ। ਅਸ ਨਿਖੰਗ ਕਟ ਸੰਗ ਲਗਾਯੋ, ਨਿਖੰਗ ਕਹਿੰਦੇ ਨੇ ਤੀਰਾਂ ਦੇ ਪੱਥੇ ਨੂੰ, ਤੀਰਾਂ ਦਾ ਜਿਹੜਾ ਪੱਥਾ ਹੈ ਉਹ ਮਹਾਰਾਜ ਜੀ ਨੇ ਆਪਣੀ ਲੱਕ ਦੇ ਨਾਲ, ਉਹਦੀ ਜਿਹੜੀ ਪੇਟੀ ਹੈ ਥੱਲੜੇ, ਉਹ ਲੱਕ ਨਾਲ ਬੰਨੀ ਹੈ, ਪਿਛਲੇ ਪਾਸਿਓਂ ਪੇਟੀ ਪਾ ਕੇ ਉੱਪਰ ਮੋਢੇ ਦੇ ਉੱਤੇ ਤੀਰਾਂ ਦਾ ਪੱਥਾ ਸਜਾਇਆ, ਉਹਦੇ 'ਚ ਤੀਰ ਭਰੇ ਨੇ, ਅਤੇ ਜਿਹੜਾ ਉਹ ਪੱਥਾ ਹੈ ਉਹ ਸੋਨੇ ਦਾ, ਸੋਨੇ ਦੀ ਉੱਤੇ ਕਢਾਈ, ਉਹਦੇ ਵਿੱਚ ਹੀਰੇ ਤੇ ਨਗ ਜੜੇ ਹੋਏ ਨੇ। ਤਨੁਖ ਕਠੋਰ ਹੱਥ ਮੈਂ ਗਹਿਓ, ਪਾਤਸ਼ਾਹ ਨੇ ਆਪਣੇ ਸੋਹਣੇ ਦਸਤ ਕਮਲਾਂ ਵਿੱਚ ਤਨਖ ਪਕੜਿਆ, ਤੇ ਤਨਖ ਬੜਾ ਕਠੋਰ, ਕਠੋਰ ਦਾ ਮਤਲਬ ਵੀ ਬਹੁਤ ਹੀ ਮਜ਼ਬੂਤ ਪੱਟੀ ਵਾਲਾ ਤਨਖ ਹੈ, ਕਮਾਨ ਹੈ ਸਤਿਗੁਰਾਂ ਦੇ ਹੱਥ ਵਿੱਚ। ਪਨਹੀ ਪਾਏ ਚਲਨ ਕੋ ਚਹਿਓ, ਇਹਦਾ ਸਾਰੇ ਸ਼ਸਤਰ ਬਸਤਰ ਸਜਾ ਕੇ ਪਾਤਸ਼ਾਹ ਨੇ ਆਪਣੇ ਚਰਨਾਂ 'ਚ ਪਨਹੀ, ਪਨਹੀ ਕਹਿੰਦੇ ਆ ਨਾ ਚਰਨਦਾਸੀ ਨੂੰ, ਪਨਹੀ ਕਹਿੰਦੇ ਚਰਨਦਾਸੀ, ਪਨਹੀ ਕਹਿੰਦੇ ਖਾਲਸੇ ਦੇ ਬੋਲੇ 'ਚ ਪਨਹੀ ਨਾਮ ਜੁੱਤੀ ਆਪਾਂ ਕਹਿ ਦਿੰਦੇ, ਜੁੱਤੀ ਕਹਿ ਦਿੰਦੇ, ਜੋੜਾ ਕਹਿ ਦਿੰਦੇ ਹਾਂ, ਅਤੇ ਖਾਲਸੀ ਬੋਲੇ ਦੇ ਵਿੱਚ ਜੁੱਤੀ ਨੂੰ ਕਹਿੰਦੇ ਆ ਅਥੱਕ ਸਵਾਰੀ। ਜਿਹੜੇ ਸਾਡੇ ਬੋਲੇ ਸਾਡੇ ਅਸੀਂ ਹੁਣ ਬੋਲਣੇ ਛੱਡ ਦਿੱਤੇ ਆ ਨਾ, ਉਹ ਖਾਲਸੀ ਬੋਲਿਆਂ ਦੇ ਵਿੱਚ ਇਹਨੂੰ ਅਥੱਕ ਸਵਾਰੀ ਕਹਿੰਦੇ ਆ, ਚਰਨਦਾਸੀ ਵੀ ਕਹਿ ਦਿੰਦੇ ਆ।
तो महाराज जी ने बड़ा सोना जोड़ा गुरु हरगोबिंद साहब ने अपने चरणा विच पाया है। सुन पिख कह कह दी महपाल। और जदों राजे जदों उन्हां नूं पता लगा भी ए गल चली है भी ओ जानगे बाहर जिहड़े गुरु साहब दा पल्ला फड़नगे। हरखत सब आए तत्काल। जिन्ने राजे सी बड़े खुश होके बड़े चा नाल आए उन्हां दे तबानो जिवे मुरदिआं च जान पै गई होवे भी असीं हुण बाहर जावांगे रिहा होवांगे इस जेल चो इस ग्वालियर दे किले चो। ओ बड़ी खुशी नाल आए। दीन मलीन कुडाल कराले। राजयां दी दशा की सी ओ मैले कुचैले कपड़े पाए हुए बहुत ही ज्यादा उन्हां दी दुर्दशा सी शरीरां दी। बहु गरुए पग बंधन डाले। भारियां भारियां दा बेड़ियां पाईयां उन्हां दे पैरां च बेड़ियां दा वजन ही बहुत भी दौड़ ना सकन भज ना सकन। ओ बड़ियां बड़ियां मजबूत ते भारियां बेड़ियां उन्हां दे पैरां च पाईयां होईयां राजयां दे। देख कृपा कर कहियो कृपाल। जदों सारे राजे दौड़ के आ गए मैले कुचैले कपड़े ने शरीरां च जिवें जूआं पाईयां होईयां ते केस जिहड़े ने तेल नहीं मिलदा केसां नूं लाण नूं ते केस बड़े भयानक जे बने हुए उन्हां दे सिरां दे वाहे नहीं आलणे जे बने हुए केसां दे। तो बहुत दुर्दशा सी उन्हां राजयां दी। तो जदों आ गए सतगुरां दे कोल महाराज जी ने वेख्या इक दा मन गह इक महपाल। महाराज जी ने वेख के बचन कीता आख्या भाई आ साडे चोले दियां एक एक कली एक एक पल्ला सारे राजे पकड़ दे जाओ। उतलावत जब पकरन ताए। और राजे भजे आण भी किते साडे तो पहला ना मलियां जान साडे असी रही ना जाइए। ਉਹ ਜਿੰਨੇ ਰਾਜੇ ਇੱਕ ਦੂਜੇ ਤੋਂ ਪਿੱਛੇ ਕਰਦੇ ਭੱਜ ਕੇ ਅੱਗੇ ਆਉਂਦੇ ਸਨੇ ਸਨੇ ਦੇ ਤੀਰ ਗਹਾਏ। ਮਹਾਰਾਜ ਜੀ ਨੇ ਇਸ਼ਾਰਾ ਕੀਤਾ ਬਾਬਾ ਬਿਧੀ ਚੰਦ ਸਾਹਿਬ ਹੋਣਾ ਨੇ ਇਸ਼ਾਰਾ ਕੀਤਾ ਵੀ ਸਹਿਜ ਮਤੇ ਨਾਲ ਕਾਹਲੀ ਨਹੀਂ ਕਰਨੀ ਸਾਰੇ ਜਾਓਗੇ ਤੁਸੀਂ ਹੌਸਲਾ ਕਰੋ ਤੁਹਾਨੂੰ ਸਤਿਗੁਰਾਂ ਬਚਨ ਕੀਤਾ ਵੀ ਲੈ ਕੇ ਜਾਵਾਂਗੇ ਤੇ ਜਾਣਗੇ ਲੈ ਕੇ। ਫਿਰ ਸਹਿਜੇ ਸਹਿਜੇ ਹੌਲੇ ਹੌਲੇ ਕਰਕੇ ਸਾਰਿਆਂ ਨੇ ਇੱਕ ਇੱਕ ਪੱਲਾ ਪਕੜਿਆ ਜਾਮੇ ਕੇ 50 ਥੇ ਪਾਲੇ। ਮਹਾਰਾਜ ਜੀ ਦੇ ਚੋਲੇ ਦੇ 50 ਪੱਲੇ ਸਨ ਕਹੇ 50 ਨਹੀਂ ਮਹਿਪਾਲੇ। 50 ਪੱਲੇ 50 ਰਾਜਿਆਂ ਨੇ ਪਕੜ ਲਏ। ਦੋ ਭੂਪਤ ਕੈਦੀ ਤਬ ਰਹੇ। ਹੁਣ ਰਾਜੇ 52 ਸੀ ਪੱਲੇ 50 ਤੇ ਪੰਜਾਵਾਂ ਨੇ 50 ਫੜ ਲਏ ਦੋ ਰਹਿ ਗਏ। ਅਪਰ ਸਰਬ ਨੇ ਦਾਮਨ ਗਹਿ ਬਾਕੀ ਸਾਰਿਆਂ ਨੇ ਪਕੜ ਲਏ ਮਹਾਰਾਜ ਜੀ ਦੇ ਚੋਲੇ ਦੀਆਂ ਕਲੀਆਂ ਪਕੜ ਲਈਆਂ। ਸੋ ਕਰ ਜੋਰ ਮਹਾ ਕਿ ਗਿਆਏ। ਉਹ ਦੋ ਹੁਣ ਪਿੱਛੇ ਰਹਿ ਗਏ ਪੰਜਾਵਾਂ ਨੇ ਤੇ ਫੜ ਲਈਆਂ ਹੁਣ ਇੱਕ ਦੂਜੇ ਦੇ ਵਿੱਚ ਫਸੇ ਹੋਏ ਸੀ ਸਾਰੇ ਰਾਜ ਚੋਲਾ ਪਕੜਨਾ ਵੀ ਕਿਹੜਾ ਖੁੱਲੇ ਖੁੱਲੇ ਸਨ ਉਹ ਆਪਸ ਵਿੱਚ ਏਦਾਂ ਖਸ ਵਸ ਹੋਏ ਪਏ ਨੇ। ਉਹ ਦੋ ਰਹਿ ਗਏ ਪਿਛਲੇ ਪਾਸੇ ਜਦੋਂ ਉਹਨਾਂ ਨੂੰ ਲੈ ਕੇ ਮਹਾਰਾਜ ਜੀ ਚੱਲਣ ਲੱਗੇ 50 ਰਾਜਿਆਂ ਨੂੰ ਦੋਹਾਂ ਨੇ ਆਵਾਜ਼ ਮਾਰੀ ਰੋ ਕੇ ਘਗਿਆ ਕੇ ਉੱਚੀ ਜੀ ਧਾ ਮਾਰ ਕੇ ਕਹਿਣ ਲੱਗੇ ਹਮ ਹੋਨਾ ਤਿਆਗੇ ਜਾਹੋ ਇਥਾਏ। ਏ ਬੰਦੀ ਛੋੜ ਸਾਹਿਬ ਸਾਨੂੰ ਇੱਥੇ ਛੱਡ ਕੇ ਨਾ ਜਾਓ। ਉਹਨਾਂ ਦੋ ਰਾਜੇ ਜਿਹੜੇ ਰਹਿ ਗਏ ਨਾ ਉਹਨਾਂ ਆਖਿਆ ਮਹਾਰਾਜ ਸਾਨੂੰ ਇੱਥੇ ਛੱਡ ਕੇ ਨਾ ਜਾਓ। ਨਿਕਟ ਹੋਤ ਕੋ ਹਟਕ ਸਿਪਾਹੀ। ਉਹ ਜਦੋਂ ਨੇੜੇ ਆਉਂਦੇ ਤੇ ਸਿਪਾਹੀ ਉਹਨਾਂ ਨੂੰ ਕਹਿੰਦੇ ਚਲੋ ਚਲੋ ਜਿੰਨਿਆਂ ਨੇ ਪਕੜਨੇ ਸੀ ਉਹ ਪੂਰੇ ਹੋ ਗਏ ਨੇ ਹੁਣ ਨੀ ਤੁਸੀਂ ਜਾਣਾ। ਸਿਪਾਹੀਆਂ ਨੇ ਤਾਂ ਸਰਕਾਰੀ ਹੁਕਮ ਮੰਨਣਾ ਸੀ ਨਾ ਵੀ ਜਿੰਨੇ ਪੱਲੇ ਫੜ ਲੈਣ ਉਹ ਜਾਣਗੇ। ਉਹ ਜਦੋਂ ਨੇੜੇ ਆਉਂਦੇ ਸਿਪਾਹੀ ਉਹਨਾਂ ਨੂੰ ਵਰਜਦੇ ਜਿਹੜੇ ਕਿਲੇ ਦੇ ਉੱਤੇ ਸਿਪਾਹੀ ਸੀ ਸਰਕਾਰੀ ਉਹ ਕਹਿੰਦੇ ਚਲੋ ਚਲੋ ਪਿੱਛੇ ਹਟ ਜਾਓ। ਕਹੋ ਕਹਾਂ ਛੂਛੋ ਅਬ ਨਾਹੀਂ। ਹੁਣ ਤੁਸੀਂ ਕੀ ਪਕੜਨਾ ਆ ਕੇ 50 ਪੱਲੇ ਸੀ 50 ਰਾਜਿਆਂ ਨੇ ਫੜ ਲਏ ਨੇ ਹੁਣ ਤਾਂ ਕੋਈ ਕੱਲੀ ਕੱਲੀ ਵੱਖਰੀ ਨਜ਼ਰ ਨਹੀਂ ਆਉਂਦੀ ਤੁਸੀਂ ਕੀ ਪਕੜੋਗੇ। ਜਾਮੇ ਕੇ 50 ਹੀ ਪਾਲੇ। ਜਿਹੜਾ ਜਾਮਾ ਗੁਰੂ ਪਾਤਸ਼ਾਹ ਨੇ ਪਾਇਆ ਉਹਦੇ 50 ਹੀ ਪੱਲੇ ਨੇ ਤੇ 50 ਪੱਲੇ 50 ਰਾਜਿਆਂ ਨੇ ਪਕੜ ਲਏ ਨੇ ਹੁਣ ਕੋਈ ਖਾਲੀ ਪੱਲਾ ਬਾਕੀ ਨਹੀਂ ਬਚਿਆ। ਕਹੇ 50 ਪੁਵਾਲ ਬਿਸਾਲੇ। ਸਾਰੇ ਰਾਜਿਆਂ ਨੇ ਉਹ 50 ਦੇ 50 ਪੱਲੇ ਪਕੜ ਲਏ ਨੇ। ਅਧਿਕ ਭੀੜ ਗੁਰ ਕੇਰ ਸਮੀਪ। ਭੀੜ ਬੜੀ ਜ਼ਿਆਦਾ ਸੀ ਸਤਿਗੁਰਾਂ ਦੇ ਨੇੜੇ ਆਲੇ ਦੁਆਲੇ ਉਹ ਜਿੰਨੇ ਰਾਜੇ ਸਨ ਖੜੇ ਹਨ। ਹੱਸ ਆਪਸ ਮਹਿ ਥਿਰੇ ਮਹੀਪ। ਹੱਸ ਦਾ ਮਤਲਬ ਆਪਸ ਵਿੱਚ ਏਦਾਂ ਨੁਰੜੇ ਜੇ ਹੋਏ ਪਏ ਨੇ ਇਕੱਠੇ ਜੇ ਹੋ ਕੇ ਉਹਨਾਂ ਨੇ ਮਹਾਰਾਜ ਜੀ ਦੇ ਪੱਲੇ ਪਕੜੇ।
ਹੋਏ ਨੇ ਤੁਮਰੀ ਪਰਾ ਲਬਦ ਦੁਖ ਪਾਵ ਹੋ ਉਹਦਾ ਆਪਸ ਵਿੱਚ ਪਹਿਲਾਂ ਹੀ ਫਸੇ ਪਏ ਨੇ ਰਾਜੇ ਹੁਣ ਹੋਰ ਤਾਂ ਕੋਈ ਪੱਲਾ ਬਾਕੀ ਨਹੀਂ ਬਚਿਆ ਸਿਪਾਹੀ ਕਹਿੰਦੇ ਤੁਹਾਡੀ ਪਰਾ ਲੱਭਦਾ ਇੱਥੇ ਹੀ ਖਾਓ ਤੁਸੀਂ ਹੁਣ ਤੁਹਾਡੀ ਜ਼ਿੰਦਗੀ ਹੁਣ ਇੱਥੇ ਹੀ ਬੀਤੇਗੀ ਤੁਸੀਂ ਨਹੀਂ ਹੁਣ ਬਾਹਰ ਜਾ ਸਕਦੇ ਹਟ ਹੋ ਪਿਸ਼ਾਰੀ ਨਿਕਟ ਨਾ ਜਾਵੋ ਦੌੜ ਜਾਓ ਪਿੱਛੇ ਹਟ ਜਾਓ ਨਾਲੇ ਸਿਪਾਹੀਆਂ ਦੇ ਹੱਥਾਂ ਵਿੱਚ ਚਾਬਕਾਂ ਸੀ ਚਲੋ ਪਿੱਛੇ ਨੇੜੇ ਨਾ ਜਾਇਓ ਹੁਣ ਗੁਰੂ ਜੀ ਦੇ ਦੋਨੋ ਨਿਲਿਪ ਤਬ ਊਚ ਪੁਕਾਰੇ ਸਿਪਾਹੀਆਂ ਨੇ ਵਰਜ ਕੇ ਪਿੱਛੇ ਜਾ ਕੀਤਾ ਤੇ ਉਹਨਾਂ ਨੇ ਉੱਚੀ ਧਾ ਮਾਰ ਕੇ ਪੁਕਾਰ ਕੀਤੀ ਗੁਰਦੇਵ ਨੂੰ ਪ੍ਰਾਨ ਦਾਨ ਦੇਹੋ ਗੁਰੂ ਹਮਾਰੇ ਏ ਗਰੀਬ ਨਵਾਜ ਕਿਰਪਾ ਕਰਕੇ ਸਾਨੂੰ ਪ੍ਰਾਨ ਦਾਨ ਬਖਸ਼ੋ ਸਾਨੂੰ ਵੀ ਪ੍ਰਾਣ ਬਖਸ਼ ਦਿਓ ਤੁਮਰੇ ਬਿਨ ਕੋ ਰੱਖਿਅਕ ਨਾਹੀ ਮਹਾਰਾਜ ਤੁਹਾਡੇ ਬਿਨਾਂ ਸਾਡਾ ਕੋਈ ਰੱਖਿਅਕ ਨਹੀਂ ਤੁਸਾਂ ਤੁਰ ਗਏ ਸਾਡੀ ਕਿਸੇ ਇੱਥੇ ਬਾਤ ਨਹੀਂ ਪੁੱਛਣੀ ਤੁਹਾਡੇ ਬਿਨਾਂ ਸਾਡਾ ਕੋਈ ਰੱਖਿਅਕ ਨਹੀਂ ਆਨ ਛੁਟਾਏ ਕੈਦ ਜੇ ਮਾਹੀ ਜਿਹੜਾ ਆ ਕੇ ਸਾਨੂੰ ਇਸ ਕੈਦ ਚੋਂ ਛੁਡਾਵੇ ਤੁਹਾਡੇ ਬਿਨਾਂ ਐਸਾ ਕੋਈ ਨਹੀਂ ਹਮ ਅਨਾਥ ਕੇ ਤੁਮ ਹੋ ਨਾਥ ਏ ਗਰੀਬ ਨਵਾਜ ਅਸੀਂ ਅਨਾਥ ਹਾਂ ਔਰ ਤੁਸੀਂ ਸਾਡੇ ਨਾਥ ਹੋ ਕਿਰਪਾ ਕਰ ਹੋਲੀ ਜੈ ਨਿਜ ਸਾਥ ਕਿਰਪਾ ਕਰੋ ਮਹਾਰਾਜ ਸਾਨੂੰ ਆਪਣੇ ਨਾਲ ਲੈ ਚੱਲੋ ਸਾਡੇ ਤੇ ਤਰਸ ਕਰੋ ਸਾਨੂੰ ਵੀ ਨਾਲ ਲੈ ਚੱਲੋ ਦੇਖ ਕਿਰਪਾਲ ਦੀਨ ਦੁਖਿਆਰੇ ਜਦੋਂ ਕਿਰਪਾਲੂ ਸਤਿਗੁਰੂ ਜੀ ਨੇ ਇਹਨਾਂ ਵੱਲ ਤੱਕਿਆ ਵੀ ਦੀਨ ਨੇ ਨਿਮਾਣੇ ਨੇ ਤੇ ਦਯਾਨੰਦ ਸਵਾਮੀ ਜੀ ਨੇ ਬਚਨ ਵੀ ਕੀਤਾ ਵੀ ਸ਼ਰਨ ਚ ਤਾਂ ਇਹ ਵੀ ਆਏ ਹੈ ਨਾ ਕੱਲੇ 50 ਦਾ ਨਹੀਂ ਇਹ ਦੋਵੇਂ ਵੀ ਆਏ ਸਨ ਤੋ ਮਹਾਰਾਜ ਜੀ ਦਾ ਹਿਰਦਾ ਦਇਆ ਨਾਲ ਭਰਿਆ ਹੋਇਆ ਸ਼੍ਰੀ ਮੁਖ ਤੇ ਕਹਿ ਊਚ ਹਕਾਰੇ ਉੱਚੀ ਆਵਾਜ਼ ਮਾਰੀ ਆ ਜਾਓ ਬਈ ਆ ਜਾਓ ਉਹਨਾਂ ਨੂੰ ਵੀ ਆਵਾਜ਼ ਮਾਰ ਦੇ ਕਹਿੰਦੇ ਕਿਉਂ ਰੋਂਦੇ ਜੇ ਆ ਜਾਓ ਤੁਹਾਨੂੰ ਵੀ ਲੈ ਕੇ ਚੱਲਾਂਗੇ ਕਿਉਂਕਿ ਥੋੜੇ ਜਿਹੇ ਦੂਰ ਕਰਾ ਕਰ ਦਿੱਤੇ ਸਿਪਾਹੀਆਂ ਨੇ ਸਿਪਾਹੀ ਨੇੜੇ ਨਹੀਂ ਸੀ ਆਉਣ ਦਿੰਦੇ ਮਹਾਰਾਜ ਜੀ ਨੇ ਆਵਾਜ਼ ਮਾਰੀ ਆ ਜਾਓ ਵੀ ਆਉਣ ਦਿਓ ਇਹਨਾਂ ਨੂੰ ਵੀ ਲਾਗੇ ਤੋਏ ਜਾਮੇ ਕੇ ਬੰਦ ਹਮਾਰੇ ਮਹਾਰਾਜ ਜੀ ਕਹਿੰਦੇ ਪੱਲਾ ਫਕੜਨਾ ਨਾ ਆ ਸਾਡੇ ਚੋਲੇ ਦੀਆਂ ਜਿਹੜੀਆਂ ਦੋ ਤਣੀਆਂ ਜਿਹਨੇ ਬੰਨੀਆਂ ਸੀ ਨਾ ਮਹਾਰਾਜ ਜੀ ਨੇ ਕਹਿੰਦੇ ਆ ਦੋ ਤਣੀਆਂ ਖਾਲੀ ਨੇ ਇਹ ਤਣੀਆਂ ਫੜ ਲਓ ਤੁਸੀਂ ਚੋਲੇ ਦੀਆਂ ਸਾਡੀਆਂ ਆਏ ਗਹੋ ਨਿਜ ਹੱਥ ਮਝਾਰੇ ਆਜੋ ਇਹ ਦੋ ਤਣੀਆਂ ਬਾਕੀ ਨੇ ਹਾਲੇ ਖਾਲੀ ਨੇ ਸਾਡੀਆਂ ਪਾਤਸ਼ਾਹ ਕਹਿੰਦੇ ਆ ਕੇ ਦੋਵੇਂ ਤਣੀਆਂ ਆਪਣੇ ਹੱਥਾਂ ਵਿੱਚ ਪਕੜ ਲਓ ਸੁਨਤ ਨਰਿੰਦੇ ਆਨੰਦ ਬਿਲੰਦੇ ਇੱਕਦਮ ਸਾਹ ਚ ਸਾਹ ਪੈ ਗਏ ਉਹਨਾਂ ਦੇ ਉਹਨਾਂ ਦੇ ਪਹਿਲਾਂ ਇੱਕ ਸਾਹ ਆਵੇ ਇੱਕ ਜਾਵੇ ਵੀ ਤਾਂ ਗਏ ਅਸੀਂ ਤਾਂ ਰਹਿ ਗਏ ਸਾਨੂੰ ਹੁਣ ਕੌਣ ਬਚਾਵੇਗਾ ਜਦੋਂ ਮਹਾਰਾਜ ਜੀ ਦੇ ਬਚਨ ਸੁਣੇ ਮਾਨੋ ਇਹਨਾਂ ਚ ਜਿਵੇਂ ਜਾਨ ਹੀ ਪੈ ਗਈ ਹੋਵੇ ਇਕਦਮ ਖੁਸ਼ੀ ਨਾਲ ਆਏ ਆਏ ਦੁੰਦ ਦੌਰ ਗਹਿ ਬੰਦੇ ਸਿਪਾਹੀਆਂ ਨੇ ਹੁਣ ਕੀ ਵਰਜਣਾ ਸੀ ਜਦੋਂ ਸਤਿਗੁਰਾਂ ਨੇ ਆਵਾਜ਼ ਮਾਰ ਲਈ ਸਿਪਾਹੀ ਪਿੱਛੇ ਹਟ ਗਏ ਇਹ ਦੌੜੇ ਆਏ ਮਹਾਰਾਜ ਜੀ ਦੇ ਕੋਲ ਤੇ ਆ ਕੇ ਉਹ ਜਿਹੜੀਆਂ ਦੋ ਤਣੀਆਂ ਸੀ ਉਹ ਪਕੜ ਲਈਆਂ ਕਰ ਛੂਛੋ ਸਭ ਬੰਦੀ ਖਾਨਾ ਮਹਾਰਾਜ ਜੀ ਨੇ ਜਿਹੜਾ ਬੰਦੀ ਖਾਨਾ ਸੀ ਨਾ ਗਵਾਲੀਅਰ ਕਿਲੇ ਦਾ ਜਿਹਦੇ ਚ ਕੈਦ ਸੀ ਪਾਤਸ਼ਾਹ ਨੇ ਸਾਰਾ ਹੀ ਖਾਲੀ ਕਰ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਨੇ ਸਤਿ ਸ੍ਰੀ ਅਕਾਲ ਬੰਦੀ ਖਾਨਾ ਖਾਲੀ ਕਰ ਦਿੱਤਾ ਜੇ ਗੁਰੂ ਨਾਨਕ ਸਾਹਿਬ ਗਏ ਨਾ ਕੈਦ ਖਾਨੇ ਬਾਬਰ ਦੇ ਉੱਥੇ ਉਹਨੇ ਬੜੇ ਬੜੇ ਫਕੀਰ ਸੰਤ ਕੈਦ ਕੀਤੇ ਹੋਏ ਕਹਿੰਦਾ ਤੁਸੀਂ ਕਰਾਮਾਤੀ ਘਾਉਂਦੇ ਹੋ ਵਿਖਾਓ ਕਰਾਮਾਤ ਸਤਿਗੁਰਾਂ ਨੂੰ ਵੀ ਫੜ ਲਿਆ ਭਾਈ ਮਰਦਾਨੇ ਨੂੰ ਵੀ ਫੜ ਲਿਆ ਪਾਲਾ ਜੀ ਨੂੰ ਵੀ ਨਾਲ ਸਤਿਗੁਰੂ ਜਦੋਂ ਗਏ ਉੱਥੇ ਚੱਕੀ ਪੀਂਦੇ ਸੀ ਸਾਰੇ ਕੈਦ ਖਾਨੇ 'ਚ ਕਿਉਂਕਿ ਬਾਬਰ ਦੀ ਫੌਜ ਬੜੀ ਵੱਡੀ ਸੀ ਆਟੇ ਦੀ ਲੋੜ ਹੁੰਦੀ ਅਤੇ ਚੱਕੀ ਉਹ ਪੀ ਰਹੇ ਸਾਹਿਬ ਜਦੋਂ ਗਏ ਪਾਤਸ਼ਾਹ ਕਹਿੰਦੇ ਸਤ ਕਰਤਾਰ ਸਤ ਕਰਤਾਰ ਜਦੋਂ ਸਤ ਕਰਤਾਰ ਕਿਹਾ ਚੱਕੀਆਂ ਵੀ ਸਤ ਕਰਤਾਰ ਕਰਨ ਅਤੇ ਫਿਰਨ ਬਾਬਰ ਨੂੰ ਪਤਾ ਲੱਗਾ ਭਜਿਆ ਆਇਆ ਇਹ ਤਾਂ ਬਲੀ ਮਹਾਂਪੁਰਖ ਨੇ ਚਰਨਾਂ 'ਤੇ ਢਹਿ ਪਿਆ ਮਹਾਰਾਜ ਜੀ ਕਹਿੰਦੇ ਕਹਿਣ ਲੱਗਾ ਜੀ ਚਲੋ ਤੁਸੀਂ ਮਹਾਰਾਜ ਕਹਿੰਦੇ ਅਸੀਂ ਇਕੱਲਿਆਂ ਨਹੀਂ ਆਹ ਵੀ ਜਿੰਨੇ ਫੜੇ ਆ ਸਾਰੇ ਉਹ ਸਾਰਾ ਕੈਦ ਖਾਨਾ ਗੁਰੂ ਨਾਨਕ ਸਾਹਿਬ ਨੇ ਖਾਲੀ ਕਰਾਇਆ ਜੇ ਗੁਰੂ ਹਰਗੋਬਿੰਦ ਸਾਹਿਬ ਆਏ ਗਵਾਲੀਅਰ ਦਾ ਇਹ ਕੈਦ ਖਾਨਾ ਸੀ ਕਿਲ੍ਹਾ ਕਹਿੰਦੇ ਉਹ ਸਾਰਾ ਹੀ ਕੈਦ ਖਾਨਾ ਮਹਾਰਾਜ ਜੀ ਨੇ ਖਾਲੀ ਕਰ ਦਿੱਤਾ ਸ਼੍ਰੀ ਗੁਰ ਚਾਹਤ ਪੇ ਪ੍ਰਸਥਾਨਾ ਕੈਦ ਖਾਨਾ ਖਾਲੀ ਕਰਕੇ ਬੰਦੀ ਖਾਨਾ ਖਾਲੀ ਕਰਕੇ
ਧੰਨ ਗੁਰੂ ਹਰਗੋਬਿੰਦ ਸਾਹਿਬ ਹੁਣ ਇੱਥੋਂ ਪ੍ਰਸਥਾਨ ਕਰਨਾ ਚਾਹੁੰਦੇ ਨੇ। ਜਹ ਕਹਿ ਸੁਦ ਲੋਕਨ ਸੁਣ ਪਾਈ। ਹੁਣ ਬਾਹਰ ਵੀ ਖਬਰ ਹੋ ਗਈ ਸੀ, ਗਵਾਲੀਅਰ ਦੇ ਇਲਾਕੇ 'ਚ ਲੋਕਾਂ ਤਾਈਂ ਖਬਰ ਪਹੁੰਚ ਗਈ ਸੀ ਕਿ ਗੁਰੂਦੇਵ ਰਾਜਿਆਂ ਨੂੰ ਵੀ ਨਾਲ ਰਿਹਾ ਕਰਕੇ ਲੈ ਚੱਲੇ ਨੇ। ਹਿਤ ਦੇਖਣ ਕੇ ਆਵਤ ਧਾਈ। ਬੜੀ ਦੁਨੀਆ ਵੇਖਣ ਆਈ ਗਵਾਲੀਅਰ ਦੇ ਆਲੇ ਦੁਆਲੇ ਦੇ ਲੋਕ ਜਿਨ੍ਹਾਂ ਦੇ ਭਾਗ ਸਵੱਲੇ ਸਨ ਆਏ। ਸ੍ਰੀ ਗੁਰ ਸੰਗ ਸਕਲ ਮਹਿ ਪਾਲਾ। ਸਤਿਗੁਰੂ ਜੀ ਉਹਨਾਂ ਸਾਰੇ ਰਾਜਿਆਂ ਦੇ ਸਮੇਤ ਇਕਸਤ ਦੁਰਗ ਗਹੇ ਸਭ ਪਾਲਾ। ਸਭ ਨੇ ਪੱਲੇ ਫੜੇ ਨੇ ਤੇ ਗਵਾਲੀਅਰ ਦਾ ਕਿਲਾ ਜਿਹਦੇ ਵਿੱਚੋਂ ਵੱਡਾ ਦਰਵਾਜ਼ਾ ਖੁੱਲਿਆ ਉਹਦੇ ਵਿੱਚੋਂ ਲੈ ਕੇ ਸਾਰੇ ਰਾਜਿਆਂ ਨੂੰ ਬਾਹਰ ਨਿਕਲੇ। ਧੰਨ ਧੰਨ ਗੁਰ ਬੜੀ ਉਪਕਾਰੀ। ਜਿੰਨੇ ਲੋਕ ਵੇਖ ਰਹੇ ਸਨ ਸਭ ਨੇ ਆਖਿਆ ਧੰਨ ਹੋ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ, ਤੁਸੀਂ ਧੰਨ ਹੋ, ਤੁਸੀਂ ਪਰਉਪਕਾਰੀ ਹੋ। ਕਿਉਂ ਨਾ ਗਹਿ ਨਰ ਸ਼ਰਨ ਤੁਮਾਰੀ। ਇਹ ਪਰਉਪਕਾਰੀ ਸਤਿਗੁਰੂ, ਕਿਉਂ ਨਾ ਲੋਕ ਤੁਹਾਡੀ ਸ਼ਰਨ ਗ੍ਰਹਿਣ ਕਰਨ, ਕਿਉਂਕਿ ਸ਼ਰਨ ਆਇਆਂ ਨੂੰ ਤੁਸੀਂ ਪਾਲਦੇ ਹੋ, ਸ਼ਰਨ ਆਇਆਂ ਨੂੰ ਰੱਖ ਲੈਂਦੇ ਹੋ, ਤੇ ਕਿਉਂ ਨਾ ਲੋਕ ਤੁਹਾਡੀ ਸ਼ਰਨ ਨੂੰ ਗ੍ਰਹਿਣ ਕਰਨ। ਜੀਵਤ ਮ੍ਰਿਤਕ ਸਦਾ ਰਖਵਾਏ। ਮਹਾਰਾਜ ਤੁਸੀਂ ਜੀਵਦਿਆਂ ਵੀ ਆਪਣੇ ਸੇਵਕਾਂ ਨੂੰ ਰੱਖਦੇ ਹੋ, ਮਰਗਿਆਂ ਨੂੰ ਵੀ ਰੱਖ ਲੈਂਦੇ ਹੋ ਪਰਲੋਕ ਵਿੱਚ। ਦੇਤ ਆਨੰਦ ਕਸ਼ਟ ਨਿਰਵਾਰੇ। ਤੁਸੀਂ ਆਨੰਦ ਬਖਸ਼ਦੇ ਹੋ ਆਪਣੇ ਦਾਸਾਂ ਸੇਵਕਾਂ ਨੂੰ ਔਰ ਕਸ਼ਟ ਦੀ ਨਿਰਵਿਰਤੀ ਕਰਦੇ ਹੋ। ਆਵਤ ਦੇਖਣ ਨਰ ਗਨ ਦੌਰ। ਬੜੇ ਲੋਕ ਵੇਖਣ ਲਈ ਦੌੜੇ ਆਉਂਦੇ ਹਨ। ਸਨੇ ਸਨੇ ਗੁਰ ਨਿਕਸੇ ਪੌਰ। ਸਹਿਜੇ ਸਹਿਜੇ ਸਤਿਗੁਰੂ ਜੀ ਉਹਨਾਂ ਰਾਜਿਆਂ ਨੂੰ ਨਾਲ ਲੈ ਕੇ ਥੋੜੇ ਥੋੜੇ, ਕਿਉਂਕਿ ਬਹੁਤ ਜ਼ਿਆਦਾ ਸੀ ਰਾਜੇ, ਸਹਿਜੇ ਸਹਿਜੇ ਚਰਨ ਪੁੱਟਦੇ ਪਾਤਸ਼ਾਹ ਲੈ ਕੇ ਬਾਹਰ ਨਿਕਲ ਰਹੇ ਨੇ। ਹੱਥ ਬੰਦ ਸਭ ਬੰਧਨ ਠਾਨ। ਸਭ ਦੇ ਹੱਥ ਜੁੜੇ ਹੋਏ ਨੇ, ਜਿਹੜਾ ਵੀ ਬਾਹਰ ਖੜ ਕੇ ਵੇਖਦਾ, ਸਿਪਾਹੀ ਖੜੇ ਨੇ, ਸਭ ਦੇ ਹੱਥ ਜੁੜੇ ਤੇ ਵੰਦਨਾ ਕਰਦੇ ਮੱਥਾ ਟੇਕਦੇ। ਮਾਨਵ ਗੁਣ ਹੈ ਸੋ ਮਨ ਅਨੁਮਾਨ। ਲੋਕ ਵੇਖ ਕੇ ਆਪਣੇ ਮਨਾਂ 'ਚ ਅਨੁਮਾਨ ਲਾਉਂਦੇ, ਨਾਲੇ ਮੱਥਾ ਟੇਕਦੇ। ਕਬਿਤ ਸੰਕਟ ਨਰਕ ਕੋ ਬਿਕਟ ਜੇ ਬਿਰਲਾਪ ਜੈਸੇ। ਕਹਿੰਦੇ ਜਦੋਂ ਦਰਸ਼ਨ ਕਰਦੇ ਨਾ ਲੋਕ ਤੇ ਅਨੁਮਾਨ ਲਾਉਂਦੇ। ਕੀ ਅਨੁਮਾਨ ਲਾਉਂਦੇ? ਪੜੋ ਜੀ ਦੁਬਾਰਾ। ਸੰਕਟ ਨਰਕ ਕੋ ਬਿਕਟ ਜੇ ਬਿਰਲਾਪ ਜੈਸੇ। ਕਹਿੰਦੇ ਜਿਵੇਂ ਨਰਕ ਦਾ ਦੁੱਖ ਬੜਾ ਭਿਆਨਕ ਹੈ, ਨਰਕ ਦੇ ਵਿੱਚ ਨਾ ਬਹੁਤ ਭਿਆਨਕ ਦੁੱਖ ਹੈ, ਨਰਕ ਉਹਨੂੰ ਹੀ ਕਹਿੰਦੇ ਜਿੱਥੇ ਦੁੱਖ ਹੈ। ਕਹਿੰਦੇ ਜਿਵੇਂ ਨਰਕ ਦੇ ਵਿੱਚ ਸੰਕਟ ਘੋਰ ਦੁੱਖ ਜੀਵ ਪਾ ਰਹੇ ਸਨ। ਨਿਕਸੇ ਨਿਸੰਗ ਸੰਗ ਜਨਕ ਨਰਿੰਦ ਕੇ। ਰਾਜਾ ਜਨਕ ਜੀ ਜਦੋਂ ਗਏ ਤੇ ਨਰਕ ਸਾਰਾ ਹੀ ਖਾਲੀ ਕਰਾ ਦਿੱਤਾ ਉਹਨਾਂ ਨੇ। ਉਹ ਨਰਕ ਦੇ ਜਿੰਨੇ ਜੀਵ ਸੀ, ਭਾਈ ਗੁਰਦਾਸ ਜੀ ਨੇ 12 ਚ ਜ਼ਿਕਰ ਕੀਤਾ, ਕਹਿੰਦੇ ਉਹ ਸਾਰੇ ਕੁੰਭੀ ਨਰਕ ਜਿਹੜੇ ਸਨ ਰਾਜੇ ਜਨਕ ਨੇ ਖਾਲੀ ਕਰਾ ਦਿੱਤੇ, ਨਾਲ ਹੀ ਬਾਹਰ ਕੱਢ ਲਏ। ਕਹਿਦੋ ਉੱਡ ਬ੍ਰਿੰਦ ਕਰ ਓਜ ਕੋ ਬਿਲੰਦ ਰਾਹੂ। ਕਹਿੰਦੇ ਏਦਾਂ ਹੀ ਅੱਜ 6ਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਨਰਕ ਚੋਂ ਹੀ ਕੱਢਿਆ ਰਾਜੇ ਜਿਹੜੇ ਇੱਥੇ ਨਰਕ ਵਿੱਚ ਸਨ। ਦੂਜੀ ਉਦਾਹਰਣ ਦਿੰਦੇ, ਕਹਿੰਦੇ ਜਾਂ ਏਦਾਂ ਕਹਿ ਲਓ ਕਿ ਆਕਾਸ਼ ਦੇ ਵਿੱਚ ਜਿਹੜੇ ਤਾਰੇ ਹਨ, ਰੋਕੇ ਛੁੱਟ ਚਲੇ ਸਾਥ ਪੂਰਨ ਸੋ ਚੰਦ ਕੇ। ਉਹ ਰਾਹੂ ਨੇ ਗਰਸ ਲਏ, ਉਹ ਤਾਰੇ ਡਰਦੇ ਹੋਏ ਵੀ ਸਾਨੂੰ ਰਾਹੂ ਕਿਤੇ ਪਕੜ ਨਾ ਲਵੇ, ਉਹ ਭੱਜ ਕੇ ਚੰਨ ਦੇ ਕੋਲ ਆ ਜਾਂਦੇ ਹੈ। ਕਹਿੰਦੇ ਏਦਾਂ ਇਹ ਰਾਜੇ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਆ ਰਹੇ ਨੇ। ਕਹਿਦੋ ਕੇਰ ਆਨੀ ਨਾਰ ਸੁੰਦਰ ਮਹਾਨੀ। ਕਹਿੰਦੇ ਜਾਂ ਏਦਾਂ ਕਹਿ ਲੋ ਕਿ ਭਗਵਾਨ ਕ੍ਰਿਸ਼ਨ ਜੀ ਨੇ ਜਦੋਂ ਬਕਾਸੁਰ ਆਦਿਕ ਜਿਹੜੇ ਦਾਨਵ ਸਨ, ਸੁੰਭਾਸੁਰ ਆਦਿਕ ਦਾਨਵ ਸਨ, ਉਹਨਾਂ ਨੂੰ ਮਾਰਿਆ, ਜਰਾ ਸਿੰਧ ਨੂੰ ਮਾਰਿਆ ਤੇ ਉਹਦੀਆਂ ਜਿਹੜੀਆਂ ਰਾਣੀਆਂ ਸਨ ਉਹਨਾਂ ਨੂੰ ਉਹ ਨਾਲ ਲੈ ਕੇ ਆਏ। ਦੈਤ ਹਾਨੀ ਕਰ ਲੀਨ ਪਾਛੇ ਗਮਨੀ ਗੋਬਿੰਦ ਕੇ। ਜਿਹੜੀਆਂ ਰਾਣੀਆਂ ਸਨ, ਗੋਬਿੰਦ ਨਾਮ ਹੈ ਭਗਵਾਨ ਕ੍ਰਿਸ਼ਨ ਜੀ ਦਾ, ਉਹਨਾਂ ਦੇ ਪਿੱਛੇ ਪਿੱਛੇ ਚੱਲ ਪਈਆਂ ਸਨ। ਤਿੰਨ ਕੇ ਮਨਿੰਦ ਆਜ ਸ਼ੋਭਤ ਮੁਕੰਦ ਮਹਾ। ਉਹਨਾਂ ਦੇ ਸਮਾਨ ਜਿਵੇਂ ਰਾਜੇ ਜਨਕ ਨੇ ਨਰਕ ਨਾਲ ਨਾਰਕੀ ਜੀਵਾਂ ਨੂੰ ਨਾਲ ਲਿਆ ਤੇ ਕੱਢ ਲਿਆ ਨਰਕਾਂ ਚੋਂ, ਜਿਵੇਂ ਤਾਰੇ ਚੰਦਰਮਾ ਦੇ ਕੋਲ ਪਿੱਛੇ ਪਿੱਛੇ ਭਜਦੇ ਆ, ਨਾਲ ਨਿਕਲ ਜਾਂਦੇ ਰਾਹੂ ਤੋਂ ਬਚ ਕੇ, ਏਦਾਂ ਜਹਾਂਗੀਰ ਰੂਪੀ ਰਾਹੂ ਤੋਂ ਬਚ ਕੇ 52 ਰਾਜੇ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਨਿਕਲ ਕੇ ਜਾ ਰਹੇ ਹਨ। ਨਿਕਸੇ ਨਰਿੰਦ ਸੰਗ ਸ੍ਰੀ ਹਰਗੋਬਿੰਦ ਕੇ। ਰਾਜੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਨਿਕਲੇ ਹਨ। ਕਬਿਤ
कैदो जरा सिंध ने नरिंद ब्रिंद कैद करे। जरा सिंध राजा बड़ा बली राजा है, भगवान कृष्ण जी नाल 17 बेरी लड़िया। जरा सिंध नूं जदों मारना सी ना ते जरा सिंध दी कैद च बड़े राजे सी, उन्हें बहुत कैदी राजे अपनी कैद च सुटे हुए सी। गम ने अरिंद सो गोबिंद ने छुड़ाए दी। जदों भगवान कृष्ण जी ने जरा सिंध नूं मारिया ना, लड़ाई कीती ते उह जिन्ने राजे सी ओदी कैद विचों भगवान कृष्ण जी ने रिहा कर दिते। कैदो राख शिंद्र गै है इंद्र के समेत सुर। कहदे जा इदां कह लो भी रावण ने जदों किले लंका दे विच राज कीता, उहने राजे जिन्ने देवते सी ना ਉਹ ਸਾਰੇ ਕੈਦੀ ਬਣਾਏ ਹੋਏ। ਇੰਦਰ ਨੂੰ ਵੀ ਕੈਦ ਕੀਤਾ ਹੋਇਆ, ਮੇਘ ਨੂੰ ਵੀ ਕੈਦ ਕੀਤਾ ਹੋਇਆ, ਸਾਰੇ ਕੈਦੀ ਬਣਾਏ ਹੋਏ ਸੀ ਉਹਨੇ ਦੇਵਤੇ। ਰਾਮ ਚੰਦ ਜਾਏ ਗੜ ਲੰਕ ਨਿਕ ਸਾਏ ਦੀ। ਭਗਵਾਨ ਰਾਮ ਚੰਦਰ ਜੀ ਨੇ ਜਾ ਕੇ ਰਾਵਣ ਨੂੰ ਮਾਰਿਆ, ਲੰਕਾ ਨੂੰ ਜਿੱਤ ਕੇ ਉਹ ਜਿੰਨੇ ਦੇਵਤੇ ਸੀ ਸਾਰੇ ਕੈਦ ਚੋਂ ਮੁਕਤ ਕਰ ਦਿੱਤੇ। ਬਲੀ ਜਿਉਂ ਪਾਰਸ ਨਾਥ ਰੋਕੇ ਨਰ ਨਾਥ ਜੀਤ। ਕਹਿੰਦੇ ਜਿਵੇਂ ਪਾਰਸ ਨਾਥ ਨੇ ਬੜੇ ਬੜੇ ਰਾਜਿਆਂ ਨੂੰ ਆਪਣੇ ਕੋਲ ਕੈਦ ਕੀਤਾ ਹੋਇਆ ਸੀ। ਮਿਲ ਕੇ ਮਛਿੰਦਰ ਨਾਥ ਸਭ ਮੁਕਤਾਏ ਦੀ। ਜਦੋਂ ਮਛਿੰਦਰ ਨਾਥ ਜੀ ਮਿਲੇ ਨਾ ਪਾਰਸ ਨਾਥ, ਉਹਨਾਂ ਆਖਿਆ ਰਾਜੇ ਕੈਦ ਕੀਤੇ ਆ ਛੱਡ ਸਾਰੇ। ਉਹਨੇ ਆਖਿਆ ਜੀ ਸਤ ਵਚਨ, ਉਹ ਸਾਰੇ ਰਾਜੇ ਮਛਿੰਦਰ ਨਾਥ ਨੇ ਮੁਕਤ ਕਰਾ ਦਿੱਤੇ। ਸ਼੍ਰੀ ਹਰਗੋਬਿੰਦ ਆਜ ਤਿਨ ਹੋ ਕੇ ਮਲਿੰਦ ਕੀ। ਅੱਜ ਗੁਰੂ ਹਰਗੋਬਿੰਦ, ਉਹ ਲੋਕ ਕਹਿ ਰਹੇ ਨੇ ਬਾਹਰ, ਉਹਨਾਂ ਦੇ ਅਨੁਮਾਨ ਮਨ ਚ ਹਿੰਦੂ ਲੋਕ ਨੇ, ਉਹਨਾਂ ਨੂੰ ਉਹੀ ਉਦਾਹਰਣਾਂ ਨਜ਼ਰ ਆਉਂਦੀਆਂ ਜਿਹੜੀਆਂ ਪਹਿਲੀਆਂ ਉਹਨਾਂ ਵੇਖੀਆਂ ਨੇ। ਕਹਿਣ ਲੱਗੇ ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਵੀ ਉਹਨਾਂ ਦੇ ਮੰਨੇਂਦੇ ਨਾਲ ਰਾਜਿਆਂ ਤੇ ਕਿਰਪਾ ਕੀਤੀ ਹੈ। ਸੰਗ ਲੈ ਮਹਿੰਦਰਨ ਕੋ ਦੁੱਖ ਤੇ ਬਚਾਏ ਦੀਨ। ਔਰ ਇਹਨਾਂ ਰਾਜਿਆਂ ਨੂੰ ਮਹਿੰਦਰਨ ਕਹਿੰਦੇ ਨੇ, ਮਹੀ ਨਾਮ ਹੁੰਦਾ ਧਰਤੀ ਦਾ, ਇੰਦਰ ਨਾਮ ਹੁੰਦਾ ਰਾਜੇ ਦਾ। ਮਹਿੰਦਰ, ਮਹਿੰਦਰ ਦਾ ਮਤਲਬ ਮਹੀ ਦਾ ਰਾਜਾ, ਧਰਤੀ ਦਾ ਰਾਜਾ। ਇਹ ਰਾਜਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਲੈ ਕੇ ਜਾ ਰਹੇ ਨੇ। ਸਵਈਆ ਜੋਕ ਪਰੇ ਬਾਹ ਬਾਰ ਬਧੇ। ਰਾਜਿਆਂ ਦੀ ਹਾਲਤ ਕੀ ਸੀ? ਕਹਿੰਦੇ ਜੂਆਂ ਪਈਆਂ ਹੋਈਆਂ, ਵਾਲ ਉਹਨਾਂ ਦੇ ਬੜੇ ਬੜੇ ਲੰਮੇ ਵਧੇ ਹੋਏ ਸਨ। ਸਿਰ ਰੁੱਖੇ ਬੜੇ ਨਾਲ ਹੀ ਚਿੱਕ ਨਾਈ। ਵਾਲ ਵੀ ਰੁੱਖੇ ਹੋਏ, ਕਿਉਂਕਿ ਵਾਲਾਂ ਦੇ ਵਿੱਚ ਨਾ ਤਾਂ ਕਿਤੇ ਤੇਲ ਲੱਭਦਾ ਸੀ ਲਾਉਣ ਨੂੰ। ਬੜੇ ਰੁੱਖੇ ਤੇ ਭਿਆਨਕ ਭੂਰੇ ਜੇ ਰੰਗ ਦੇ ਵਾਲ ਹੋਏ ਪਏ ਇਹਨਾਂ ਦੇ ਸਿਰਾਂ ਦੇ। ਚੀਰਨ ਚੀਰ ਮਲੀਨ ਫਟੇ। ਕੱਪੜੇ ਬੜੇ ਪੁਰਾਣੇ ਪੁਰਾਣੇ ਪਾਏ, ਉਹ ਵੀ ਫਟੇ ਹਨ। ਤਨ ਛਾ ਦਿਨ ਪੀਨਾ ਹੈ ਹੋਏ ਸਥਾਈ। ਕੱਪੜੇ ਇੰਨੇ ਜ਼ਿਆਦਾ ਫਟੇ ਹੋਏ ਨੇ ਵੀ ਸਰੀਰ ਨੂੰ ਵੀ ਨਹੀਂ ਕੱਜਦੇ, ਪੂਰਾ ਨੰਗੇਜ ਵੀ ਨਹੀਂ ਕੱਜਦੇ। ਬੰਧਨ ਭਾਰ ਤਰੇ ਬਾਹ ਪਾਇਨ। ਔਰ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਹੋਈਆਂ, ਬੜੀਆਂ ਬੜੀਆਂ ਵੱਡੀਆਂ ਤੇ ਮਜ਼ਬੂਤ ਤੇ ਭਾਰੀਆਂ। ਮੰਦ ਹੀ ਮੰਦ ਚੱਲਿਓ ਜਿਨ ਜਾਈ। ਬੇੜੀਆਂ ਇੰਨੀਆਂ ਭਾਰੀਆਂ ਨੇ ਵੀ ਬੜੇ ਹੌਲੇ ਹੌਲੇ ਉਹਨਾਂ ਬੇੜੀਆਂ ਦੇ ਨਾਲ ਉਹ ਤੁਰਦੇ ਹਨ। ਸ਼੍ਰੀ ਹਰਗੋਬਿੰਦ ਤੀਰ ਬਿਨਾ। ਕਹਿੰਦੇ ਇਹੋ ਜੀ ਦਸ਼ਾ ਸੀ ਨਾ ਰਾਜਿਆਂ ਦੀ। ਧੰਨ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਤੁਹਾਡੇ ਬਿਨਾ। ਕਹੋ ਕੌਣ ਕਰੇ ਦੁੱਖ ਤੇ ਛੁਟਕਾਈ। ਇਹ ਛੇਵੇਂ ਪਾਤਸ਼ਾਹ ਤੁਹਾਡੇ ਬਿਨਾ, ਇਹਨਾਂ ਨੂੰ ਇਹੋ ਜਿਹੇ ਦੁੱਖ ਤੋਂ ਕਿਹਨੇ ਛੁਡਾਉਣਾ ਸੀ? ਕਿਸੇ ਨਹੀਂ ਸੀ ਛੁਡਾਉਣਾ। ਗੁਰੂ ਹਰਗੋਬਿੰਦ ਸਾਹਿਬ ਤੁਹਾਡੇ ਤੋਂ ਬਿਨਾ ਇਹਨਾਂ ਰਾਜਿਆਂ ਨੂੰ ਇਹੋ ਜਿਹੇ ਦੁੱਖ ਤੋਂ ਕਿਹਨੇ ਛੁਡਾਉਣਾ ਸੀ? ਯਾਨੀ ਕਿ ਕਿਸੇ ਨਹੀਂ ਸੀ ਛੁਡਾਉਣਾ। ਦੇਸ਼ ਵਿਸ਼ੇਸ਼ ਕੋ ਰਾਜ ਖੁਸਿਓ। ਇਹਨਾਂ ਦੇ ਜਿੰਨੇ ਦੇਸ਼ ਵਿਦੇਸ਼ ਨੇ ਉਹਨਾਂ ਦਾ ਰਾਜ ਇਹਨਾਂ ਦਾ ਖੋਇਆ ਹੋਇਆ। ਸੁੱਤ ਪਾਰ ਜਾ ਆਦ ਹੀ ਤੂੰ ਨਹਿ ਪਾਸੀ। ਨਾ ਇਹਨਾਂ ਦੇ ਪੁੱਤਰ ਧੀਆਂ ਕੋਲ, ਨਾ ਇਹਨਾਂ ਦੀਆਂ ਘਰ ਵਾਲੀਆਂ, ਨਾ ਇਹਨਾਂ ਦੀ ਸੈਨਾ, ਨਾ ਇਹਨਾਂ ਦੇ ਕੋਈ ਭਾਈ ਬੰਧੂ ਕੋਲ ਹਨ। ਤੀਹ ਮਹਾਦੁਰ ਗੇ ਬਡੋ ਦਿੜ। ਔਰ ਇਸ ਬੜੇ ਵੱਡੇ ਮਜ਼ਬੂਤ ਕਿਲੇ ਦੇ ਵਿੱਚ ਬੰਦ ਸਨ। ਜਾਏ ਨਾ ਕੋ ਗੜ ਮੈਂ ਬਲ ਰਾਸੀ। ਏਡਾ ਬਲਵਾਨ ਕਿਲਾ, ਮਜ਼ਬੂਤ ਕਿਲਾ, ਵੀ ਵੱਡੇ ਤੋਂ ਵੱਡਾ ਤਾਕਤਵਰ ਵੀ ਇਹਦੇ ਚ ਨਹੀਂ ਕੋਈ ਪ੍ਰਵੇਸ਼ ਕਰ ਸਕਦਾ। ਹੀਨ ਉਪਾਏ ਰਹੇ ਦੁੱਖ ਪਾਏ। ਇਹਨਾਂ ਨੂੰ ਕੋਈ ਉਪਾਅ ਨਹੀਂ, ਬਥੇਰੇ ਉਪਾਅ ਕੀਤੇ ਹੋਣਗੇ ਪਰ ਉਪਾਅ ਨਹੀਂ ਸੀ ਕੋਈ ਚੱਲਦਾ। ਉਪਾਅ ਤੋਂ ਵੀ ਹੁਣੇ ਇਸ ਕਿਲੇ ਚੋਂ ਇਹ ਨਿਕਲ ਨਹੀਂ ਸਨ ਸਕਦੇ। ਜੋ ਛੂਟਨ ਤੇ ਨਿਤ ਤਾਰ ਨਿਰਾਸੀ। ਇਹਨਾਂ ਨੇ ਨਿਰਾਸਾ ਰੱਖ ਲਈ ਸੀ ਵੀ ਹੁਣ ਸਾਡੀ ਜ਼ਿੰਦਗੀ ਇੱਥੇ ਹੀ ਬੀਤਣੀ ਹੈ।
ਅਸੀਂ ਇੱਥੋਂ ਛੁੱਟੀ ਨਹੀਂ ਸਕਣਾ, ਇੰਨੇ ਨਿਰਾਸ਼ ਸਨ। ਸ਼੍ਰੀ ਹਰਗੋਬਿੰਦ ਧੀਰ ਬਿਨਾ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਨ ਧੀਰ ਜੀ ਸਤਿਗੁਰੂ ਜੀ ਤੋਂ ਬਿਨਾ, ਕਹੋ ਕੌਣ ਕਰੇ ਅਸ ਬੰਦ ਖਲਾਸੀ। ਦੱਸੋਗਾ ਭਲਾ ਕੌਣ ਇਹੋ ਜਿਹਾ ਜਿਹੜਾ ਇਹਨਾਂ ਦੀ ਬੰਦ ਖਲਾਸੀ ਕਰ ਸਕੇ। ਮਹਾਂ ਕਵੀ ਜੀ ਦੀ ਕਵਿਤਾ ਵੀ ਇੱਥੇ, ਜਿਵੇਂ ਛੇਵੇਂ ਪਾਤਸ਼ਾਹ ਜੀ ਨਿਕਲੇ ਆ ਨਾ ਬਾਹਰ, ਉਵੇਂ ਭਾਈ ਸਾਹਿਬ ਦੀ ਜਿਹੜੀ ਕਲਮ ਹੈ ਓਨੀ ਰੀਝ ਰੀਝ ਕੇ ਚੱਲਦੀ। ਆਹਾ ਕੌਣ ਹੈ ਐਸਾ, ਪੜ੍ਹੋ ਦੁਬਾਰਾ ਇਸ ਵਈਆ ਸਾਰਾ ਪੜ੍ਹ ਦਿਓ। ਦੇਸ਼ ਵਿਸ਼ੇਸ਼ ਕੋ ਰਾਜ ਖੁਸਿਓ, ਸੁਤ ਪਾਰ ਜਾਯਾਦ ਹੀ ਤੂੰ ਨਹਿ ਪਾਸੀ। ਦੀਹ ਮਹਾਦੁਰ ਗੇ ਬਡੋ ਦੇੜ, ਜਾਏ ਨਾ ਕੋ ਗੜ ਮੈਂ ਬਲ ਰਾਸੀ। ਹੀ ਨਯੋ ਪਾਏ ਰਹੇ ਦੁਖ ਪਾਏ, ਜੋ ਛੂਟਨ ਤੇ ਨਿਤ ਤਾਰ ਨਿਰਾਸੀ। ਸ਼੍ਰੀ ਹਰਗੋਬਿੰਦ ਧੀਰ ਬਿਨਾ, ਕਹੋ ਕੌਣ ਕਰੇ ਅਸ ਬੰਦ ਖਲਾਸੀ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤੁਹਾਡੇ ਬਿਨਾ, ਜਿੱਡਾ ਧੀਰਜ ਤੁਹਾਡੇ ਚ, ਤੁਹਾਡੇ ਬਿਨਾ ਕੌਣ ਹੈ ਐਸਾ ਜਿਹੜਾ ਇਹਨਾਂ ਰਾਜਿਆਂ ਦੀ ਬੰਦ ਖਲਾਸੀ ਕਰ ਸਕਦਾ। ਮਹਾਰਾਜ ਕੇਵਲ ਤੁਸੀਂ ਸੋ, ਤੁਸੀਂ ਹੀ ਇਹਨਾਂ ਦੀ ਬੰਦ ਖਲਾਸੀ ਕਰ ਸਕਦੇ ਸੀ। ਭਾਈ ਸਾਹਿਬ ਇਹੋ ਜੀ ਕਮਾਲ ਦੀ ਕਵਿਤਾ ਲਿਖਦੇ ਹਨ ਜੀ। ਦੇਸ਼ ਵਿਦੇਸ਼ਨ ਜੀਤ ਭਲੇ, ਹੁਣ ਹੋਰ ਸੁਣੋ ਅੱਗੇ। ਕਹਿੰਦੇ ਵਿਦੇਸ਼ਾਂ ਤੇ ਵਿਦੇਸ਼ਾਂ ਨੂੰ ਜਿਸ ਰਾਜੇ ਨੇ, ਬਾਦਸ਼ਾਹ ਨੇ ਜਿੱਤ ਲਿਆ। ਇੱਕ ਰਾਜ ਪਇਓ ਬੱਡ ਤੇਜ ਪ੍ਰਕਾਸ਼, ਉਹਨੇ ਇੱਕੋ ਹੀ ਰਾਜ ਕਰ ਦਿੱਤਾ। ਮੁਗਲਾਂ ਨੇ ਦੇਸ਼ ਵਿਦੇਸ਼ ਜਿੱਤ ਕੇ ਇੱਕੋ ਹੀ ਰਾਜ ਕਰ ਦਿੱਤਾ ਸਾਰੇ ਪਾਸੇ। ਨਾਹੇ ਰਹਿਓ ਅਵਨੀ ਤਲ ਕੋ ਆਸ, ਇਹੋ ਜਿਹਾ ਇਸ ਧਰਤੀ ਤੇ ਕੋਈ ਦੂਜਾ ਰਾਜਾ ਨਹੀਂ ਰਿਹਾ। ਜੋ ਰਣ ਠਾਨ ਕਰੇ ਬਲ ਨਾਸ਼ੀ, ਜਿਹੜਾ ਜੰਗ ਕਰਕੇ ਨਾ ਮੁਗਲਾਂ ਦੇ ਖਿਲਾਫ ਲੜਾਈ ਕਰ ਸਕੇ। ਕਿਸੇ ਚ ਇੰਨੀ ਤਾਕਤ ਨਹੀਂ ਰਹੀ ਧਰਤੀ ਦੇ ਉੱਤੇ ਕਿ ਜਿਹੜਾ ਇਹਨਾਂ ਮੁਗਲਾਂ ਦੇ ਖਿਲਾਫ ਲੜ ਸਕੇ। ਤੀਹ ਵਧਿਓ ਤੁਰ ਕੇਸ਼ ਪ੍ਰਤਾਪ, ਇਹਨਾਂ ਮੁਗਲਾਂ ਦਾ, ਇਹਨਾਂ ਤੁਰਕਾਂ ਦਾ ਬਹੁਤ ਵੱਡਾ ਤੇਜ ਤੇ ਰਾਜ ਵਧਿਆ ਹੋਇਆ। ਕਹੇ ਰਿਪ ਤਾਹੇ ਨਾ ਛੋੜਨ ਆਸੀ, ਜਿਹੜੇ ਰਾਜੇ ਇਹੋ ਜਿਹੇ ਬਾਦਸ਼ਾਹ ਨੇ ਫੜੇ, ਉਹਨਾਂ ਦੀ ਆਸ ਕਿਵੇਂ ਹੋ ਸਕਦੀ ਸੀ ਛੁੱਟਣ ਦੀ? ਉਹ ਤਾਂ ਛੋਟੀ ਨਹੀਂ ਸੀ ਸਕਦੇ, ਉਹਨਾਂ ਦੀ ਤਾਂ ਆਸ ਹੀ ਨਹੀਂ ਸੀ ਛੁੱਟਣ ਦੀ। ਸ਼੍ਰੀ ਹਰਗੋਬਿੰਦ ਧੀਰ ਬਿਨਾ, ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਧੀਰ ਜੀ ਸਤਿਗੁਰੂ ਤੁਹਾਡੇ ਤੋਂ ਬਿਨਾ, ਕਹੋ ਕੌਣ ਕਰੇ ਅਸ ਬੰਦ ਖਲਾਸੀ। ਕੌਣ ਹੈ ਐਸਾ ਮਹਾਰਾਜ ਜਿਹੜਾ ਇਹਨਾਂ ਰਾਜਿਆਂ ਦੀ ਬੰਦ ਖਲਾਸੀ ਕਰ ਸਕਦਾ? ਸਤਿਗੁਰੂ ਤੁਸੀਂ ਹੋ, ਤੁਸੀਂ ਹੀ ਇਹਨਾਂ ਰਾਜਿਆਂ ਦੀ ਬੰਦ ਖਲਾਸੀ ਕਰ ਸਕਦੇ ਸੀ। ਦੋਹਰਾ ਪਰਵਾਰ ਖਸ ਫਸ ਮਹਾ ਮਹੀ ਪਾਲ ਤਿਸ ਕਾਲ, ਜਿੰਨੇ ਰਾਜੇ 52 ਦੇ ਆਲੇ ਦੁਆਲੇ ਦਾ ਖਸ ਮਸ ਹੋਏ ਪਏ ਇੱਕ ਦੂਜੇ ਨਾਲ ਗੁੱਛਮ ਗੁੱਛਾ ਜਿਹਾ ਹੋ ਕੇ, ਸਤਿਗੁਰੂ ਜੀ ਦੇ ਚੋਲੇ ਦੀਆਂ ਕਲੀਆਂ ਪੱਲੇ ਪਕੜ ਕੇ ਸਭ ਨਾਲ ਨਾਲ ਬਾਹਰ ਆ ਰਹੇ ਨੇ। ਦੁਰਗ ਪੌਰ ਨਿਕਸੇ ਗੁਰੂ, ਕੌਤਕ ਹੋਤ ਬਿਸਾਲ, ਜਦੋਂ ਕਿਲੇ ਦੇ ਦਰਵਾਜੇ ਚੋਂ ਬਾਹਰ ਨਿਕਲੇ ਨਾ ਸਾਹਿਬ ਜੀ, ਬਾਹਰ ਆਏ 52 ਦੇ 52 ਰਾਜਿਆਂ ਸਮੇਤ, ਤੇ ਬੜਾ ਬਹੁਤ ਸੁੰਦਰ ਕੌਤਕ ਹੋ ਰਿਹਾ। ਤੇ ਜਿਹੜਾ ਦੁਰਗਪਤੀ ਸੀ ਨਾ, ਜਿਹਦਾ ਨਾਮ ਸੀ ਦਰੋਗਾ ਹਰੀਦਾਸ, ਜਦੋਂ ਬਾਹਰ ਆਉਂਦਿਆਂ ਵੇਖਿਆ ਉਹ ਬਾਹਰ ਖੜਾ, ਨਾਲੇ ਉੱਚੇ ਜਿਹੇ ਹੱਥ ਕਰਕੇ ਇੱਦਾਂ ਨਮਸਕਾਰ ਕਰਦਾ, ਤੇ ਮੁੱਖੋਂ ਬੋਲਦਾ, ਕਹਿੰਦਾ ਦਾਤਾ ਬੰਦੀ ਛੋੜ, ਦਾਤਾ ਬੰਦੀ ਛੋੜ। ਪੂਰੇ ਇਲਾਕੇ ਦੇ ਜਿਹੜੇ ਲੋਕ ਉੱਥੇ ਇਕੱਠੇ ਸਨ, ਸਭ ਦੀ ਜ਼ੁਬਾਨ ਤੋਂ ਇਹੀ ਬੋਲ ਨਿਕਲੇ, ਦਾਤਾ ਬੰਦੀ ਛੋੜ, ਦਾਤਾ ਬੰਦੀ ਛੋੜ। ਇਹ ਨਾਂ ਉੱਥੇ ਗਵਾਲੀਅਰ ਦੇ ਕਿਲੇ ਦੇ ਆਲੇ ਦੁਆਲੇ ਗੂੰਜ ਉੱਠਿਆ। ਚੌਪਈ ਲੋਕ ਹਜ਼ਾਰੋਂ ਹੇਰਨ ਹੇਤ, ਹਜ਼ਾਰਾਂ ਹੀ ਲੋਕ ਆਏ ਉੱਥੇ ਵੇਖਣ ਲਈ, ਮਿਲੇ ਆਏ ਹੋਏ ਸ਼ਿਗਰ ਸਮੇਤ, ਤੇਜ਼ੀ ਨਾਲ ਕਾਹਲੀ ਕਾਹਲੀ ਆਉਂਦੇ, ਵੇਖੀਏ ਤੇ ਸਹੀ ਚੱਲ ਕੇ। ਭਈ ਦੂਰ ਲੱਗ ਪੰਗਤ ਖਰੀ, ਦੂਰ ਤੱਕ ਲੈਣਾ ਲੱਗ ਗਈਆਂ ਲੋਕਾਂ ਨੇ, ਲੈਣ ਲਾ ਕੇ ਖਲੋ ਗਏ। ਗੁਰ ਦਰਸ਼ਨ ਲੈ ਬੰਦਨ ਕਰੀ, ਸਤਿਗੁਰੂ ਜਿਵੇਂ ਉਹਨਾਂ ਦੇ ਕੋਲੋਂ ਲੰਘਦੇ ਕਿਲੇ ਦੇ ਉੱਪਰੋਂ ਨਾ ਥੱਲੇ ਨੂੰ ਆਉਂਦਾ ਰਸਤਾ ਬਹੁਤ ਲੰਮਾ ਰਸਤਾ, ਤੇ ਉਹ ਸੱਜੇ ਖੱਬੇ ਲੋਕ ਖਲੋ ਗਏ। ਮਹਾਰਾਜ ਜੀ ਵਿੱਚੋਂ ਲੰਘਦੇ ਸਭ ਹੱਥ ਜੋੜ ਕੇ ਮੱਥਾ ਟੇਕਦੇ, ਸਭ ਨੂੰ ਸਤਿਗੁਰੂ ਦਰਸ਼ਨ ਦੇ ਰਹੇ ਨੇ। ਉੱਚ ਰਹੇ ਸੁਜਸ ਮਹਾ ਤਿਸ ਕਾਲਾ, ਸਤਿਗੁਰੂ ਜੀ ਦਾ ਵੱਡਾ ਭਾਰੀ ਸੁਜਸ ਮਹਿਮਾ ਆਪਣੀ ਰਸਨਾ ਤੋਂ ਉਚਰਦੇ ਹਨ। ਬੰਦ ਖਲਾਸੀ ਜਾਨ ਨਿਰਪਾਲਾ, ਔਰ ਸਤਿਗੁਰੂ ਜੀ ਦੇ
ਜਦੋਂ ਕਿਰਪਾ ਕੀਤੀ ਉਹ ਰਾਜਿਆਂ ਨੇ ਵੇਖਿਆ ਵੀ ਸਾਡੀ ਬੰਦ ਖਲਾਸੀ ਹੋ ਗਈ ਲੋਕਾਂ ਵੇਖਿਆ ਇਹਨਾਂ ਰਾਜਿਆਂ ਦੀ ਬੰਦ ਖਲਾਸੀ ਹੋ ਗਈ ਤੁਮ ਬਿਨ ਕੌਣ ਕਰੇ ਅਸ ਕਾਜ ਸਭ ਕਹਿ ਰਹੇ ਨੇ ਹੇ ਸਤਿਗੁਰੂ ਤੁਹਾਡੇ ਬਿਨਾਂ ਇਹ ਕਾਰਜ ਕਿਹਨੇ ਕਰਨਾ ਸੀ ਤੁਹਾਡੇ ਬਿਨਾਂ ਨਹੀਂ ਸੀ ਕਰਨਾ ਇਹ ਕਾਰਜ ਕਿਸੇ ਨੇ ਬਿਰਦ ਸੰਭਾਰ ਗਬੀ ਗਰੀਬ ਨਿਵਾਜ ਹੇ ਸਵਾਮੀ ਤੁਸੀਂ ਆਪਣਾ ਬਿਰਦ ਸੰਭਾਲਿਆ ਤੁਹਾਡਾ ਬਿਰਦ ਹੈ ਗਰੀਬਾਂ ਨੂੰ ਨਿਵਾਜਣਾ ਵਸਤ੍ਰ ਵਿਭੂਖਣ ਸ਼ਸਤਰ ਸਜੰਤੇ ਸੋਹਣੇ ਵਸਤ੍ਰ ਸ਼ਸਤਰ ਗਹਿਣੇ ਸਜੇ ਹੋਏ ਨੇ ਡੀਲ ਬਿਸਾਲ ਚਲਤ ਦੁੱਤ ਵੰਤੇ ਲੰਮੀ ਡੀਲ ਆ ਛੇਵੇਂ ਪਾਤਸ਼ਾਹ ਦੀ ਬੜੀ ਸੋਹਣੀ ਦੁੱਤੀ ਨਾਲ ਕ੍ਰਾਂਤੀ ਨਾਲ ਚੱਲਦੇ ਹਨ ਨਿਕਸ ਦੁਰਗ ਤੇ ਬਾਹਰ ਖਰੇ ਬਾਹਰ ਆ ਕੇ ਕਿਲੇ ਤੋਂ ਮਹਾਰਾਜ ਜੀ ਖਲੋ ਗਏ ਤਬ ਹੈ ਲੁਹਾਰ ਹਕਾਰਨ ਕਰੇ ਮਹਾਰਾਜ ਜੀ ਨੇ ਆਖਿਆ ਭਾਈ ਲੁਹਾਰ ਬੁਲਾਓ ਤਾਂ ਜੋ ਇਹਨਾਂ ਰਾਜਿਆਂ ਦੀਆਂ ਬੇੜੀਆਂ ਕੱਟ ਦਿੱਤੀਆਂ ਜਾਣ ਸਤਿਗੁਰੂ ਬੇੜੀਆਂ ਕੱਟ ਦਿੰਦੇ ਆ ਮਹਾਂਕਵੀ ਭਾਈ ਸਾਹਿਬ ਨੇ ਬੇਨਤੀ ਕੀਤੀ ਛੇਵੇਂ ਪਾਤਸ਼ਾਹ ਨੂੰ ਮਹਾਰਾਜ ਜਿਵੇਂ ਉਹਨਾਂ ਦੀਆਂ ਕੱਟੀਆਂ ਬੇੜੀਆਂ ਸਾਡੀਆਂ ਵੀ ਕੱਟੋ ਸਤਿਗੁਰ ਸਤਿਗੁਰ ਮਮ ਬੇਰੀ ਕਟੋ ਨਿਜ ਬੈਰੀ ਪਰ ਚਾੜ ਇਸ ਬੈਰੀ ਹੋਏ ਭਵ ਸਫਲ ਬਿਨ ਬੇਰੀ ਕਰ ਪਾਰ ਹੇ ਸਤਿਗੁਰੂ ਛੇਵੇਂ ਪਾਤਸ਼ਾਹ ਮੇਰੀਆਂ ਬੇੜੀਆਂ ਕੱਟ ਦਿਓ ਮੇਰੀਆਂ ਬੇੜੀਆਂ ਕੱਟ ਦਿਓ ਬੇੜੀਆਂ ਕੱਟ ਕੇ ਜਨਮਾਂ ਜਨਮਾਂ ਦੀਆਂ ਕਰਮਾਂ ਦੀਆਂ ਨਿਜ ਬੈਰੀ ਪਰ ਚਾੜ ਆਪਣੀ ਬੇੜੀ ਦੇ ਸਵਾਰ ਕਰ ਲਓ ਬੇੜੀ ਕਿਸ਼ਤੀ ਨੂੰ ਵੀ ਕਹਿੰਦੇ ਕਿਹੜੀ ਕਿਸ਼ਤੀ ਵਾਹਿਗੁਰੂ ਨਾਮ ਜਹਾਜ਼ ਹੈ ਇਸ ਬੇੜੇ ਤੇ ਚਾੜ ਲਓ ਮਹਾਰਾਜ ਸਾਨੂੰ ਨਿਜ ਬੈਰੀ ਪਰ ਚਾੜ ਇਸ ਬੇਰੀ ਹੈ ਭਵ ਸਫਲ ਆ ਵਾਰੀ ਮਹਾਰਾਜ ਖਬਰੇ ਕਿੰਨੇ ਕੁ ਜਨਮ ਲੰਘ ਗਏ ਭਟਕਦਿਆਂ ਭਰਮਦਿਆਂ ਪਰ ਆ ਬੇਰੀ ਇਸ ਬੇਰੀ ਮੇਰਾ ਇਹ ਜਨਮ ਸਫਲ ਕਰ ਦਿਓ ਮਹਾਰਾਜ ਬਿਨ ਬੈਰੀ ਕਰ ਪਾਰ ਬਿਨਾਂ ਦੇਰੀ ਤੋਂ ਮੈਨੂੰ ਪਾਰ ਕਰ ਦਿਓ ਸੰਸਾਰ ਤੋਂ ਪਾਤਸ਼ਾਹ ਕਹਿੰਦੇ ਬੁਲਾਓ ਲੁਹਾਰ ਭਾਈ ਇਹਨਾਂ ਰਾਜਿਆਂ ਦੀਆਂ ਬੇੜੀਆਂ ਕੱਟ ਦਿੱਤੀਆਂ ਜਾਣ ਸਭ ਕੇ ਪਗ ਬੰਧਨ ਕਟਵਾਏ ਲੁਹਾਰ ਸੱਦ ਕੇ ਜਿੰਨੇ ਰਾਜਿਆਂ ਦੀਆਂ ਬੇੜੀਆਂ ਮਹਾਰਾਜ ਜੀ ਨੇ ਸਭ ਦੀਆਂ ਬੇੜੀਆਂ ਕਟਵਾ ਦਿੱਤੀਆਂ ਹੋਏ ਨਿਰਬੰਧ ਮਹੀਪ ਹਰ ਖਾਏ ਜਦੋਂ ਬੇੜੀਆਂ ਉਤਰੀਆਂ ਉਹਨਾਂ ਨੂੰ ਏਦਾਂ ਜਾਪਿਆ ਵੀ ਸਰੀਰ ਹੈ ਹੀ ਨਹੀਂ ਸਾਡੇ ਨਾਲ ਹੋਲਿਆਂ ਹੋਲੀਆਂ ਜੀਆਂ ਲੱਤਾਂ ਰਾਜੇ ਖੁਸ਼ੀ ਦੇ ਨਾਲ ਝੂਮਦੇ ਹਨ ਜਿਮ ਸਿੱਖਣ ਪਰ ਕਿਰਪਾ ਧਾਰੈ ਕਹਿੰਦੇ ਜਿਵੇਂ ਸਤਿਗੁਰੂ ਆਪਣੇ ਸਿੱਖਾਂ ਤੇ ਕਿਰਪਾ ਕਰਦੇ ਨੇ ਕਰਮ ਬੰਧ ਤਤ ਛਿਨ ਕੱਟ ਡਾਰੈ ਔਰ ਆਪਣੇ ਸਿੱਖਾਂ ਦੇ ਕਰਮਾਂ ਦੇ ਬੰਧਨਾਂ ਨੂੰ ਤਤ ਛਿਨ ਕੱਟ ਦਿੰਦੇ ਨੇ ਛੇਵੇਂ ਪਾਤਸ਼ਾਹ ਤਿਮ ਲੋਕ ਤਿਮ ਲੋਕਨ ਦ੍ਰਿਸ਼ਟਾਂਤ ਦਿਖਾਇਓ ਮਹਾਰਾਜ ਜੀ ਨੇ ਉਸੇ ਤਰ੍ਹਾਂ ਦੁਨੀਆਂ ਦੇ ਲੋਕਾਂ ਨੂੰ ਇਹ ਪ੍ਰਤੱਖ ਵਿਖਾਇਆ ਦ੍ਰਿਸ਼ਟਾਂਤ ਵਿਖਾਇਆ ਜੋ ਚੱਲ ਸਤਿਗੁਰ ਸ਼ਰਣੀ ਆਇਓ ਜਿਹੜਾ ਮਾਈ ਭਾਈ ਸਤਿਗੁਰਾਂ ਦੀ ਸ਼ਰਨ ਚ ਚੱਲ ਕੇ ਆ ਜਾਂਦਾ ਸੋ ਨਿਰਬੰਧਨ ਹੋਏ ਮੁੱਦ ਪਾਵੇ ਨਿਰਬੰਧਨ ਹੋ ਜਾਂਦਾ ਹੈ ਉਹਨੂੰ ਮੁੱਦ ਖੁਸ਼ੀ ਪ੍ਰਾਪਤ ਹੋ ਜਾਂਦੀ ਹੈ ਬੱਧਿਅਤ ਹੋਏ ਨਾ ਆਵੇ ਜਾਵੇ ਉਹ ਬੰਧਨ ਚ ਪੈ ਕੇ ਮੁੜ ਕੇ ਆਉਂਦਾ ਜਾਂਦਾ ਨਹੀਂ ਉਹਦਾ ਜਨਮ ਮਰਨ ਕੱਟ ਦਿੰਦੇ ਨੇ ਛੇਵੇਂ ਪਾਤਸ਼ਾਹ ਦੇਖ ਕਿਰਪਾ ਨਿਧ ਕੀ ਵਡਿਆਈ ਕਿਰਪਾ ਨਿਧ ਸਤਿਗੁਰਾਂ ਦੀ ਇਹ ਵੱਡੀ ਵਡਿਆਈ ਵੇਖ ਕੇ ਤਬ ਹਰਦਾਸ ਮੋਦ ਉਰ ਪਾਈ ਦਰੋਗਾ ਹਰਿਦਾਸ ਖੁਸ਼ੀ ਦੇ ਨਾਲ ਖੇੜੇ ਨਾਲ ਆਇਆ ਰਹੋ ਸੰਗ ਮੈਂ ਨਾਹੇ ਨਾ ਤਿਆਗੋ ਮਨ ਚ ਸੰਕਲਪ ਕੀਤਾ ਵੀ ਮੈਂ ਨਾਲ ਹੀ ਰਵਾਂ ਛੇਵੇਂ ਪਾਤਸ਼ਾਹ ਤੁਹਾਡੇ ਮੈਂ ਨੀ ਜੀ ਹੁਣੇ ਕਿਲੇਦਾਰੀ ਕਰਨੀ ਲੈ ਚੱਲੋ ਮੈਨੂੰ ਵੀ ਨਾਲ ਪਾਤਸ਼ਾਹ ਸਫਲ ਜਨਮ ਗੁਰ ਸੇਵਾ ਲਾਗੋ ਮੈਂ ਆਪਣਾ ਜਨਮ ਸਫਲ ਕਰ ਲਾਂ ਕਿ ਸਤਿਗੁਰਾਂ ਦੀ ਸੇਵਾ ਕਰਕੇ ਪਾਦੜੀ ਛੰਦ ਹਰਦਾਸ ਹੇਰ ਕਰੁਣਾ ਨਿਧਾਨ ਹਰਦਾਸ ਨੇ ਉਹ ਬੇਨਤੀ ਕੀਤੀ
कृपा निधान सतगुरां ने वेख्या चित चहत दियो आनंद महान आनंद बख्श दे हन हरिदास नूं तब कहियो जे तिक कैदी निरपाल महाराज जी ने कहा हरिदास जी आज जिन्ने कैदी राजे सन सब लिहो संग अब पंथ चाल करो भी ना राजिया नूं नाल लैके तुसी चलो हम ते सो जुदो हुए कर पयान तुसी साडे तो इत्थों वखरे होके चलो निरप सने सने चल है महान पैदल आना चल के दे सहजे सहजे आना ते असी छेती हले नाल ही जाना है हम कर है शीघ्रता मग विशाल क्योंकि असी छेती नाल दिल्ली पहुंचना तू इना सारे राजियां नू लेके दिल्ली आ जा और शाह प्रतीखत बित काल क्योंकि बादशाह उत्थे साड़ी उड़ीक करदा है इम कहियो पुन है की नो बयान एता कह के हरिदास जी ड्यूटी ला दित्ती महाराज जी और आप सतगुरु पंजा सिखा समेत चल पे चढ़ कर तुरंग चंचल महा चलते बली घोड़ा सतगुरां दा ते सवार होके चले ने तब खां वजीर निज संग लीना वजीर खान भी नाल चल पिया मुख करत बारता गुर प्रबील रस्ते च सतगुरां नाल बचन कर दे आ रहा है सब सिख याद जेठे आनंद भाई जेठा भाई पैड़ा जी आदक सिख बड़े आनंद च नाल ने गमने सोलार कुल सोड चंद सोडियां दे चंद्रमा गुरु हरगोबिंद साहब दे नाल नाल चल पे पिछे पिछे तार शस्त्र शोभत जिम महद सिंह सारिया ने शस्त्र शोभ नीक ने शेरां दे समान ने बलिहार जात संतोख सिंह महाकवि भाई संतोख सिंह जी कहंदे जदो छेवें पातशाह इहो जे सोहणे सरूप च उत्थों निकले ਉਹਨਾਂ ਦੇ ਦਰਸ਼ਨ ਕਰਕੇ ਮੈਂ ਬਲਿਹਾਰ ਜਾਂਦਾ ਹਾਂ ਵਾਰੇ ਵਾਰੇ ਜਾਂਦਾ ਹਾਂ ਅਬ ਰਾਸ ਚਤੁਰਥੀ ਪੂਰਕੀਨ ਕਵੀ ਜੀ ਇੱਥੇ ਹੀ ਸੂਰਜ ਪ੍ਰਕਾਸ਼ ਗ੍ਰੰਥ ਦੀ ਚੌਥੀ ਰਾਸ ਸੰਪੂਰਨ ਕਰਦੇ ਹਨ ਗੁਰ ਕਿਰਪਾ ਤਾਰ ਉਦਮ ਸੋਦੀਲ ਗੁਰੂ ਸਾਹਿਬ ਨੇ ਕਿਰਪਾ ਕੀਤੀ ਮੈਨੂੰ ਉਦਮ ਦਿੱਤਾ ਇਸ ਕਥਾ ਨੂੰ ਲਿਖਣ ਦਾ ਸੁੰਦਰ ਬਿਲਾਸ ਕੀਨੇ ਪ੍ਰਕਾਸ਼ ਇਹਦੇ ਵਿੱਚ ਸੋਹਣੇ ਸਤਿਗੁਰਾਂ ਦੇ ਬਿਲਾਸ ਪ੍ਰਕਾਸ਼ੇ ਹਨ ਜਿਸ ਪਠਤ ਸੁਨਤ ਸਭ ਪਾਪ ਨਾਸ਼ ਇਹ ਉਹ ਕਥਾ ਹੈ ਸਤਿਗੁਰਾਂ ਦੀ ਜਿਸ ਨੂੰ ਪੜ੍ਹ ਕੇ ਸੁਣ ਕੇ ਸਾਰੇ ਪਾਪ ਨਸ਼ਟ ਭ੍ਰਸ਼ਟ ਹੋ ਜਾਂਦੇ ਹਨ ਗਰੀਬ ਨਿਵਾਜ ਦਇਆਨਿਦ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੀ ਕਥਾ ਕਥਨ ਕਰਦਿਆਂ ਹੋਈਆਂ ਫੁੱਲਾਂ ਚੁੱਕਾਂ ਦੀ ਖੇਮਾ ਚੌਥੀ ਰਾਸ ਇੱਥੇ ਸੰਪੰਨ ਹੋਈ ਹੈ ਪੰਜਵੀਂ ਰਾਸ ਅੱਗੇ ਪ੍ਰਾਰੰਭ ਹੋ ਰਹੀ ਹੈ ਸਮੇਂ ਸਮੇਂ ਨਾਲ ਆਪ ਜੀ ਸਰਵਣ ਕਰੋਗੇ ਐਸੇ ਗੁਰ ਕੋ ਬਲ ਬਲ ਜਾਈਐ ਐਸੇ ਗੁਰ ਕੋ ਬਲ ਬਲ ਜਾਈਐ ऐसे गुर को बल बल जाइए ऐसे गुर को बल बल जाइए गुर को बल बल जाइए ऐसे गुर को बल बल जाइए आप मुकत मोह तारा आप मुकत मोह तारा आप मुकत मोह तारे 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 सतगुर बंदी छोड़ है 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 जीवन मुकत करायो डीना जीवन मुकत करायो
ओडीना जीवन मुकत करे ओडीना जीवन मुकत करे ओडीना जीवन मुकत करे ओडीना जीवन मुक्त करे ओ डीना वाहिगुरु वाहे गुरु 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 वाहे गुरु हे अच्युत हे पार ब्रह्म अविनाशी अघनास पूरन हे सर्वमय दुख पंजन गुणतास हे निरंकार हे निर्गुण सब टेक गोविंद हे गुण निधान जाके सदा बेक पर हर रे पी हो बनहार संत कै सदा संग धाराया धार ठाकुर हो दास रो निर्गुण गुण नहीं कोए नानक दीज नाम दान रखो ही है परो प्रभ शरणागति पानिध दयाल एक अखर हर मन बस्त नानक हो तनहार नाम जहाज है सो तरे पार शरदा कर सेवंदे पार उतारन हार नाम जहाज है सो तरे पार जो शरदा कर सेवंदे पार उतारन हार वाहे गुरु जी का खालसा वाहे गुरु जी की फतेह।
सतगुर हुए दयाल ता शरदा पूरी गए सतगुर हुए दयाल ता शरदा पूरी गए सतगुर हुए शरदा पूरी है सतगुर होए दयाल ना कब हो चोरी है सतगुर होए दयाल ना कब हो चोरी है सतगुर होए सतगुरु होए दयाल ता शरदा पूरी है सतगुरु होए दयाल ना कब हो चोरी है सतगुरु होए सतगुरु होए दयाल ता शरदा पूरी है सतगुरु होए दयाल ता शरदा दुख ना जानिए
सतगुरु हो ए दयाल। सतगुरु हो